काफ़ी लंबे समय तो गुरमत के राह तो उखड़ के दूसरे पास उन्होंने चलण की पिरत उन्होंने पाई हुई है। तो दो तरह की मानसिकता होंगी है संसार के अज जो मॉडर्न युग चल रहा ना वो बहुतात बंद दिमाग के गल आ चुकी आ भी मेहनत करके चंगा काम करके या जिंदगी दे कई साल दे के सक्सैसफुल होने का रस्ता बड़ा लंबा आ ते शॉर्ट एंड क्विक तरीका हैगा भी कंट्रोवर्सी दे विच आ जाओ ते 24 घंटियां दे विच तुसी दुनिया दे विच छा जाओगे स्टार बन जाओगे। बोल ते सीधी सीधी मैं गल करा भी जे गुरु गोबिंद सिंह महाराज साढ़े सामने बैठे हों दीवान सज्जा होवे तो उत्थे असी दीवान दे विच जाइए तो मैं अपनी गल करा भी एक मैं अपनी बेटी नूं नाल लैके जावां जिन्हें दस्तार सजाई अमृत छकिया होया सिर ते चुन्नी लई है ते नाल मैं उस मिस यूनीवर्स नूं लैके जावां भी जिन्हें अद्धे कपड़े पाए हुए ने ते सिर ते करोड़ां दा ताज रख्या होया ਇਹ ਜਵਾਬ ਮੈਂ ਨਹੀਂ ਦੇ ਸਕਾਂਗਾ। ਸੰਗਤ ਫੈਸਲਾ ਕਰੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਹਨੂੰ ਸ਼ਾਬਾਸ਼ੇ ਦੇਣਗੇ, ਕਿਹਨੂੰ ਕਹਿਣਗੇ ਵੀ ਤੂੰ ਮੇਰੀ ਧੀ ਹੈ। ਹੁਣ ਜੇਕਰ ਆਪਾਂ ਕਹੀਏ ਵੀ ਮੈਂ ਇੱਥੇ ਇੰਗਲੈਂਡ ਦੀ ਧਰਤੀ 'ਤੇ ਰਹਿ ਰਿਹਾ, ਤੁਸੀਂ ਵੀ ਰਹਿ ਰਹੇ ਹੋ, ਘਰਾਂ ਦੇ ਅਸੀਂ ਖਰਚੇ ਤੋਰਨੇ ਨੇ, ਘਰਾਂ ਦੀਆਂ ਅਸੀਂ ਮੋਰਗੇਜ ਤਾਰਨੀਆਂ ਹਨ, ਉਹਦੇ ਵਾਸਤੇ ਮਿਹਨਤ ਕਰਨੀ ਪੈਣੀ ਹੈ। ਅਤੇ ਪਰ ਜੇ ਕੋਈ ਕਵੇ ਵੀ ਕੱਪੜੇ ਉਤਾਰ ਕੇ ਆਪਣੀ ਬੇਟੀ ਨੂੰ ਜਾਂ ਆਪਣੀ ਧੀ ਨੂੰ ਜਾਂ ਆਪਣੀ ਘਰ ਵਾਲੀ ਬੀਬੀ ਨੂੰ ਤੁਸੀਂ ਸਟੇਜ 'ਤੇ ਖਿਲਾਰ ਦਿਓ ਤਾਂ ਅਸੀਂ ਉਹਦੇ ਬਦਲੇ ਤੁਹਾਨੂੰ ਲੱਖਾਂ ਪਾਉਂਡ ਦੇ ਦਿਆਂਗੇ ਅਤੇ ਫਿਰ ਤੁਹਾਡੀ ਗੈਰਤ ਅਤੇ ਸ਼ਰਮ ਨੂੰ ਮਾਰ ਕੇ ਪਾਉਂਡ ਤਾਂ ਇਕੱਠੇ ਹੋ ਜਾਣਗੇ ਪਰ ਤੁਹਾਡਾ ਸਿਧਾਂਤ ਤੁਹਾਡੇ ਤੋਂ ਜਾਂਦਾ ਰਹੇਗਾ। पर बुलंदी हासिल करने वास्ते अपने शरीर के कपड़े लाए ने बगानी सफा च जाके ते उहदे बदले दे विच करोड़ां रुपया का ताज मिलिया ते हुण माफ करियो मैं धार्मिक प्रचारक हाँ, मैनू शब्द शोभदे नहीं ते जे उह कहण वी असीं इस ताज की कीमत दुगनी कर दिंदे आ ते जिहड़े दो कपड़े सी उह वी लाउणे पैणगे ते फिर की असीं इस गल नूं जायज़ ठहरावांगे वी उहदा शरीर सुंदर आ, उह मोटी नहीं, उह पतली है, उहने वर्जिश कीती है, उह तोल के खांदी है ते इस करके उहदे शरीर दे अंगां दी सुंदरता नूं देख के उहनूं ना मिलिया। भाई रणजीत सिंह ने जान बुझ के चंगियाड़ी सुट्टी है भी मैं ये गल करांगा, मेरा विरोध होना ते उहदे नाल मैं चर्चा च बनिया रहां ते नाल दी नाल जे अज तुसीं ये गल कह रहे हो सुंदरता दे नाल शरीर की सुंदरता विखाउणा कोई हर्ज नहीं ते परमेश्वर द्वारे दे मुकाबले करवाए जाने चाहीदे, बिल्कुल भाई रणजीत सिंह जी बह के उत्थे इन्हां नूं इनाम देण भी कल नूं जेकर कोई सानू कवे भी पंजाब दे सिर इन्ने अरबां रुपया खर्चा है सेंटर सरकार दा ते तुसीं अपनियां बीबियां नूं रैंप वॉक करा दिओ ते असीं तुहाडा कर्जा ला दिंदे आ ते की असीं इस गल नूं फिर एक्सैप्ट कर लवांगे भी इहदे च ते हरजी कोई नहीं, शरीर की सुंदरता विखा के ते माया इकट्ठी कर ली। गुरमत दे पक्ख तों बिल्कुल कोरे हन, बाजा वजाउणा जरूर आउंदा, धुन कढ़नी आउंदी आ, गुरबाणी की जिहड़ी सोझी है वह बिल्कुल भी इहनां दे कोल जीरो है। रणजीत सिंह नूं बेनती करांगा भी जिन्हें गुरु नानक महाराज नूं पढ़िया ना, महाराज की बाणी नूं पढ़िया जां सुणिया ते सुण के विचारिया वह कदे सवाल कर ही नहीं सकदा ते ना इन्हां ने पढ़िया जिवें मैं तुहानूं दस्सिया, ना इन्हां ने सुणिया ते ना विचारिया। सत श्री अकाल दोस्तों, तुसीं देख रहे हो प्राइड पंजाब टीवी। आप जी जानते हो कि हमेशा साडा हमेशा मकसद रहिंदा है कि मुद्दे चाहे पंजाब दे होण, चाहे राजनीति या फिर उस तो बाद धार्मिक मुद्दे होण, पंथक मुद्दे, सो असी हमेशा ही गल करन दी कोशिश करते हैं ते असल गल की है वो तुहानूं दसण दी कोशिश करते हैं। जिवें कि गल करिए पंथक सफा दे विच कुछ ऐसे विवादपूर्ण विषय जिहड़े ने उभरदे रहिंदे ने, कुछ ऐसे प्रचारक ने जिन्हां नूं लैके हमेशा विवाद बनिया रहिंदा। सो जे आपां गल करिए विवाद किहड़े वो लोग ने जिन्हां विचों भाई रणजीत सिंह ढड्डरियां वाले उन्हां दा नाम पहले नंबर दे उत्ते आ जांदा, उस तो बाद गल करिए हरनेक सिंह न्यूजीलैंड, सो उत्थों बैठे भी ऐसे कई विवादित बयान दिंदे रहिंदे ने। सो आपां अज गलबात करन दी कोशिश करनी है कि आखिर विवाद की है, कि जिहड़ियां गल्लां वो अपग्रेड हो के करना चाहुंदे ने वह वाकई सिख ऐसे अपग्रेड होने चाहिए ने जिवें दे वो चाहुंदे ने, सो ये सारियां गल्लां बातें करांगे। साडा वैर विरोध किसी दे नाल नहीं है, पर असल गल्लां की ने ये जिन्हें कौम दे विच विवाद पैदा कर दिता, आखिर क्यों होया, सारी गलबात करांगे। साढ़े नाल यूके दी इंग्लैंड दे एक ऐसी शख्सियत जो सिख प्रचारक ने ते सिख सफा दे विच विचरदे ने, इन्हां सारे विषयां दे उत्ते ओह काम करदे रहिंदे ने,
ਬਾਬਾ ਬਘੇਲ ਸਿੰਘ ਜੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਉਹਨਾਂ ਨੂੰ ਜੀਨ ਕਹਿੰਦੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦਲਜੀਤ ਸਿੰਘ ਜੀ ਹੋਰ ਸੁਣਾਓ, ਚੜ੍ਹਦੀ ਕਲਾ ਜੀ? ਕਿਰਪਾ ਸਤਿਗੁਰੂ ਦੀ ਜੀ, ਆਪ ਦੀ ਸੁਣਾਓ। ਠੀਕ ਹੈ ਜੀ, ਬਹੁਤ ਠੰਡ ਕਰ ਦਿੱਤੀ ਤੁਸੀਂ ਯੂਕੇ ਦੇ ਵਿੱਚ। ਮੌਸਮ ਭਾਈ ਦਲਜੀਤ ਸਿੰਘ ਜੀ ਦੇਖੋ, ਠੰਡ ਦਾ ਸਿਖਰ ਦਾ ਮਹੀਨਾ ਦੇ ਆਪਾਂ ਕਹਿ ਲਈਏ ਵੀ ਇੰਗਲੈਂਡ ਦੀ ਧਰਤੀ 'ਤੇ ਹਜੇ ਤਾਂ ਸਨੋਅ ਨਹੀਂ ਪਈ, ਪਰ ਫਿਰ ਵੀ ਮੌਸਮ 'ਚ ਠੰਡ ਮਹਿਸੂਸ ਹੋ ਰਹੀ ਹੈ। ਬਿਲਕੁਲ ਤੁਹਾਡੀ ਗੱਲ ਠੀਕ ਹੈ, ਠੰਡ ਦਾ ਮੌਸਮ ਆ ਗਿਆ ਜੀ ਹੁਣ। ਬਿਲਕੁਲ ਬਿਲਕੁਲ, ਜਿੱਥੇ ਆਪਾਂ ਮੌਸਮ ਦੀ ਗੱਲ ਕਰਦੇ ਹਾਂ ਠੰਡ ਹੈ, ਪਰ ਜਦੋਂ ਪੰਥਕ ਸਫ਼ਾ ਦੀ ਗੱਲ ਕਰਦੇ ਹਾਂ ਉੱਥੇ ਗਰਮਾਹਟ ਮਹਿਸੂਸ ਹੁੰਦੀ ਰਹਿੰਦੀ ਹੈ। ਕੁਛ ਐਸੇ ਵਿਸ਼ੇ ਨੇ ਜਿਨ੍ਹਾਂ ਨੂੰ ਛੋਹਣਾ ਜ਼ਰੂਰੀ ਵੀ ਹੋ ਜਾਂਦਾ ਹੈ। ਕਈ ਵਾਰ ਆਪਾਂ ਸੋਚਦੇ ਹਾਂ ਕਿ ਚਲੋ ਇਗਨੋਰ ਕਰ ਦਿੰਦੇ ਹਾਂ, ਪਰ ਕਿੰਨੀ ਦੇਰ ਇਗਨੋਰ ਕੀਤਾ ਜਾਊਗਾ? ਸੋ ਐਸੇ ਵਿਵਾਦ ਜਿਹੜੇ ਹੈਗੇ ਆ ਭਾਈ ਰਣਜੀਤ ਸਿੰਘ ਢੱਟਰੀਆਂ ਵਾਲੇ, ਉਹਨਾਂ ਦੇ ਨਾਲ ਜੁੜਦੇ ਰਹਿੰਦੇ। ਪਿਛਲੇ ਦਿਨੀ ਉਹਨਾਂ ਦਾ ਇੱਕ ਤਾਜ਼ਾ ਬਿਆਨ ਆਇਆ, ਉਹਨਾਂ ਨੇ ਇੱਕ ਜਿੱਥੇ ਆਪਣਾ ਆਪਾਂ ਕਹਿ ਲਈਏ ਵੀ ਉਹਨਾਂ ਨੇ ਰਾਏ ਵੀ ਦਿੱਤੀ ਹੈ ਕਿ ਕੀ ਸਿੱਖਾਂ ਦੀਆਂ ਕੁੜੀਆਂ ਹੁਣ ਢਾਡਣਾ ਹੀ ਬਣਾਈ ਜਾਣੀਆਂ, ਮਿਸ ਯੂਨੀਵਰਸਨ ਬਣਨਾ ਵੀ ਇੱਕ ਕੰਮ ਹੈ। ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਵਿਵਾਦਪੂਰਨ ਬਿਆਨ ਨੂੰ? ਭਾਈ ਦਲਜੀਤ ਸਿੰਘ ਜੀ ਦੇਖੋ, ਇਹ ਕੋਈ ਪਹਿਲੀ ਵਾਰ ਨਹੀਂ ਹੈ ਵੀ ਉਹਨਾਂ ਨੇ ਕੋਈ ਐਸੀ ਗੱਲ ਕੀਤੀ ਆ। ਕਾਫੀ ਲੰਬੇ ਸਮੇਂ ਤੋਂ ਗੁਰਮਤ ਦੇ ਰਾਹ ਤੋਂ ਉਖੜ ਕੇ ਦੂਸਰੇ ਪਾਸੇ ਉਹਨੂੰ ਚੱਲਣ ਦੀ ਪਿਰਤ ਉਹਨਾਂ ਨੇ ਪਾਈ ਹੋਈ ਆ। ਅਤੇ ਦੋ ਤਰ੍ਹਾਂ ਦੀ ਮਾਨਸਿਕਤਾ ਹੁੰਦੀ ਆ ਸੰਸਾਰ ਦੇ ਵਿੱਚ। ਅੱਜ ਜਿਹੜਾ ਮਾਡਰਨ ਯੁੱਗ ਚੱਲ ਰਿਹਾ ਨਾ, ਉਹਦੇ ਵਿੱਚ ਬਹੁਤਾਤ ਬੰਦਿਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਚੁੱਕੀ ਆ ਵੀ ਮਿਹਨਤ ਕਰਕੇ, ਚੰਗਾ ਕੰਮ ਕਰਕੇ ਜਾਂ ਜ਼ਿੰਦਗੀ ਦੇ ਕਈ ਸਾਲ ਦੇ ਕੇ ਸਕਸੈਸਫੁੱਲ ਹੋਣ ਦਾ ਰਸਤਾ ਬੜਾ ਲੰਬਾ ਆ, ਅਤੇ ਸ਼ੋਰਟ ਐਂਡ ਕੁਇਕ ਤਰੀਕਾ ਹੈਗਾ ਵੀ ਕੰਟਰੋਵਰਸੀ ਦੇ ਵਿੱਚ ਆ ਜਾਓ ਅਤੇ 24 ਘੰਟਿਆਂ ਦੇ ਵਿੱਚ ਤੁਸੀਂ ਦੁਨੀਆ ਦੇ ਵਿੱਚ ਛਾ ਜਾਓਗੇ, ਸਟਾਰ ਬਣ ਜਾਓਗੇ। ਕੀ ਬਾਤ ਹੈ! ਅੱਛਾ ਜੀ, ਸੋ ਇਹ ਇੱਕ ਸੌਖਾ ਤਰੀਕਾ ਲੱਭਿਆ ਹੋਇਆ ਆਪਣੇ ਆਪ ਨੂੰ ਸੰਸਾਰ 'ਚ ਪ੍ਰਮੋਟ ਕਰਨ ਦਾ, ਅਤੇ ਇਹ ਹੈ ਵੀ ਸੱਚ। ਚੰਗੀ ਗੱਲ ਨੂੰ ਉੱਭਰਦਿਆਂ ਸਮਾਂ ਲੱਗਦਾ ਅਤੇ ਮਾੜੀ ਗੱਲ ਮਿੰਟਾਂ ਸਕਿੰਟਾਂ 'ਚ ਫੈਲ ਜਾਂਦੀ ਹੈ। ਸੋ ਇਸੇ ਕਰਕੇ ਉਹਨਾਂ ਨੇ ਇੱਕ ਤਰੀਕਾ ਲੱਭਿਆ ਹੋਇਆ, ਸੋਸ਼ਲ ਮੀਡੀਆ 'ਤੇ ਐਸੀ ਗੱਲ ਕਰੋ ਜਿਹਦੇ ਨਾਲ ਵਿਵਾਦ ਖੜ੍ਹਾ ਹੋਵੇ ਅਤੇ ਰਾਤੋ ਰਾਤ ਤੁਸੀਂ ਚਰਚਾ ਦਾ ਵਿਸ਼ਾ ਬਣ ਜਾਓ। ਅਤੇ ਦੂਸਰੀ ਗੱਲ ਭਾਈ ਰਣਜੀਤ ਸਿੰਘ ਦੀ ਜਿਹੜੀ ਹੈ, ਸਿੱਖ ਪੰਥ ਦੇ ਨਾਲ, ਸਿੱਖ ਧਰਮ ਦੇ ਨਾਲ ਉਹਨਾਂ ਦਾ ਪਹਿਲਾਂ ਜਿਸ ਤਰੀਕੇ ਦੇ ਨਾਲ ਵਿਚਰਨਾ ਸੀ, ਉਸ ਵਕਤ 1984 ਤੋਂ ਬਾਅਦ ਭਾਈ ਦਲਜੀਤ ਸਿੰਘ ਜੀ ਇੱਕ ਸਮਾਂ ਸੀ ਕਿ ਜਦੋਂ ਸਿੱਖੀ ਦੇ ਪ੍ਰਚਾਰ ਵਿੱਚ ਥੋੜ੍ਹੀ ਖੜੋਤ ਆ ਗਈ, ਅਤੇ ਜਦੋਂ ਭਾਈ ਰਣਜੀਤ ਸਿੰਘ ਜੀ ਨਿਕਲੇ ਆ, ਉਸ ਵਕਤ ਦਮਦਮੀ ਟਕਸਾਲ ਵਾਲੇ ਸਿੰਘ ਹੋਣ, ਅਖੰਡ ਕੀਰਤਨੀ ਜਥੇ ਵਾਲੇ ਸਿੰਘ ਹੋਣ, ਨਾਨਕਸਰ ਸੰਪਰਦਾ ਦੇ ਸਿੰਘ ਹੋਣ, ਭਾਵ ਸੰਸਾਰ ਦੇ ਜਿੰਨੀਆਂ ਵੀ ਵੱਡੀਆਂ ਸਾਡੀਆਂ ਸੰਪਰਦਾਵਾਂ ਨੇ, ਸਾਰਿਆਂ ਨੇ ਹੀ ਇਹਨਾਂ ਦਾ ਸਾਥ ਦਿੱਤਾ। ਸਭ ਨੇ ਸਮਾਗਮ ਕਰਾਏ, ਸਾਰਿਆਂ ਨੇ ਇਹਨਾਂ ਨੂੰ ਹੱਥਾਂ 'ਤੇ ਚੁੱਕਿਆ ਵੀ ਇੱਕ ਨੌਜਵਾਨ ਪ੍ਰਚਾਰ ਕਰ ਰਿਹਾ, ਸਿੱਖੀ ਦੀ ਲਹਿਰ ਚੱਲ ਰਹੀ ਹੈ ਅਤੇ ਅਸੀਂ ਇਹਨੂੰ ਬੜੀ ਪ੍ਰਸਿੱਧੀ ਹੋਈ ਸੀ ਜੀ। ਅਤੇ ਉਸ ਪ੍ਰਸਿੱਧੀ ਨੂੰ ਫਿਰ ਇਹਨਾਂ ਨੇ ਕੈਸ਼ ਕਰਨਾ ਜਦੋਂ ਸ਼ੁਰੂ ਕੀਤਾ, ਜਦੋਂ ਕਮੀਆਂ ਸਾਹਮਣੇ ਆਈਆਂ, ਰੋਕਾ ਟੋਕੀ ਹੋਈ, ਅਤੇ ਫਿਰ ਇਹਨਾਂ ਨੇ ਰਾਹ ਅਖਤਿਆਰ ਕਰ ਲਿਆ ਵੀ ਮੇਰੇ ਪਿੱਛੇ ਲੋਕਾਂ ਦੀ ਫੋਲੋਇੰਗ ਬਹੁਤ ਹੈ, ਤੁਸੀਂ ਮੈਨੂੰ ਹੁਣ ਸਮਝਾ ਨਹੀਂ ਸਕਦੇ, ਹੁਣ ਮੈਂ ਜੋ ਕਹਿੰਦਾ ਉਹ ਤੁਹਾਨੂੰ ਸੁਣਨਾ ਪੈਣਾ। ਅਤੇ ਉਸ ਚੀਜ਼ ਨੂੰ ਲੈ ਕਰਕੇ ਅੱਜ ਵੀ ਇਹ ਆਪਣੀ ਅੜੀ ਤੇੜੇ ਹੋਏ ਆ, ਅਤੇ ਜਿਹਦੇ ਨਾਲ ਇਹ ਐਸੇ ਵਿਵਾਦ ਸ਼ੁਰੂ ਕਰਦੇ ਰਹਿੰਦੇ ਆ। ਅਤੇ ਜਿੱਥੇ ਤੱਕ ਮਿਸ ਯੂਨੀਵਰਸ ਦੀ ਗੱਲ ਇਹਨਾਂ ਨੇ ਕੀਤੀ ਆ, ਚਲੋ ਦੇਖੋ ਭਾਈ ਦਲਜੀਤ ਸਿੰਘ ਜੀ, ਸੰਸਾਰ ਦੇ ਅੰਦਰ ਸਭ ਕੁਝ ਹੁੰਦਾ, ਚੰਗਾ ਵੀ ਤੇ ਮਾੜਾ ਵੀ, ਪਰ ਉੱਥੇ ਆਪਣੀ ਇਹ ਸਿਲੈਕਸ਼ਨ ਹੁੰਦੀ ਵੀ ਅਸੀਂ ਕਿੱਧਰ ਜਾਣਾ। ਹੁਣ ਸਿੰਪਲ ਤੇ ਸਿੱਧੀ ਸਿੱਧੀ ਮੈਂ ਗੱਲ ਕਰਾਂ ਵੀ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਸਾਹਮਣੇ ਬੈਠੇ ਹੋਣ, ਦੀਵਾਨ ਸੱਜਿਆ ਹੋਵੇ, ਤੇ ਉੱਥੇ ਅਸੀਂ ਦੀਵਾਨ ਦੇ ਵਿੱਚ ਜਾਈਏ ਤੇ ਮੈਂ ਆਪਣੀ ਗੱਲ ਕਰਾਂ ਵੀ ਇੱਕ ਮੈਂ ਆਪਣੀ ਬੇਟੀ ਨੂੰ ਨਾਲ ਲੈ ਕੇ ਜਾਵਾਂ ਜਿਹਨੇ ਦਸਤਾਰ ਸਜਾਈ, ਅੰਮ੍ਰਿਤ ਛਕਿਆ ਹੋਇਆ, ਸਿਰ ਤੇ ਚੁੰਨੀ ਲਈ ਆ, ਤੇ ਨਾਲ ਮੈਂ ਉਸ ਮਿਸ ਯੂਨੀਵਰਸ ਨੂੰ ਲੈ ਕੇ ਜਾਵਾਂ ਵੀ ਜਿਹਨੇ ਅੱਧੇ ਕੱਪੜੇ ਪਾਏ ਹੋਏ ਨੇ ਤੇ ਸਿਰ ਤੇ ਕਰੋੜਾਂ ਦਾ ਤਾਜ ਰੱਖਿਆ ਹੋਇਆ। ਇਹ ਜਵਾਬ ਮੈਂ ਨਹੀਂ ਦੇ ਸਕਾਂਗਾ, ਸੰਗਤ ਫੈਸਲਾ ਕਰੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਹਨੂੰ ਸ਼ਾਬਾਸ਼ ਦੇਣਗੇ, ਕਿਹਨੂੰ ਕਹਿਣਗੇ ਵੀ ਤੂੰ ਮੇਰੀ ਧੀ ਹੈ। ਬਿਲਕੁਲ, ਜੇ ਤੇ ਗੁਰੂ ਸਾਹਿਬ ਉਹਨੂੰ ਵੀ ਕਹਿ ਦੇਣਗੇ ਭਾਈ ਨਹੀਂ ਇਹ ਵੀ ਸਾਡੀ ਧੀ ਆ, ਤੇ ਫਿਰ ਤੇ ਅਸੀਂ ਮੰਨ ਲਾਂਗੇ। ਤੇ ਦੂਸਰੇ ਪਾਸੇ ਭਾਈ ਦਲਜੀਤ ਸਿੰਘ ਜੀ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਨਾ, ਸੰਸਾਰ ਦੇ ਅੰਦਰ ਪ੍ਰਸਿੱਧ ਹੋਣ ਵਾਸਤੇ ਇਹ ਕੰਮ ਕੀਤੇ ਜਾਂਦੇ ਨੇ। ਠੀਕ ਹੈ, ਹੁਣ ਜੇਕਰ ਆਪਾਂ ਕਹੀਏ ਵੀ ਮੈਂ ਇੱਥੇ ਇੰਗਲੈਂਡ ਦੀ ਧਰਤੀ 'ਤੇ ਰਹਿ ਰਿਹਾ, ਤੁਸੀਂ ਵੀ ਰਹਿ ਰਹੇ ਹੋ, ਘਰਾਂ ਦੇ ਅਸੀਂ ਖਰਚੇ ਤੋਰਨੇ ਨੇ, ਘਰਾਂ ਦੀਆਂ ਅਸੀਂ ਮੋਰਗੇਜ ਤਾਰਨੀਆਂ ਹਨ, ਉਹਦੇ ਵਾਸਤੇ ਮਿਹਨਤ ਕਰਨੀ ਪੈਣੀ ਆ। ਤੇ ਪਰ ਜੇ ਕੋਈ ਕਵੇ ਵੀ ਕੱਪੜੇ ਉਤਾਰ ਕੇ ਆਪਣੀ ਬੇਟੀ ਨੂੰ ਜਾਂ ਆਪਣੀ ਧੀ ਨੂੰ ਜਾਂ ਆਪਣੀ ਘਰ ਵਾਲੀ ਬੀਬੀ ਨੂੰ ਤੁਸੀਂ ਸਟੇਜ 'ਤੇ ਖਿਲਾਰ ਦਿਓ ਤੇ ਅਸੀਂ ਉਹਦੇ ਬਦਲੇ ਤੁਹਾਨੂੰ ਲੱਖਾਂ ਪਾਉਂਡ ਦੇ ਦਿਆਂਗੇ, ਤੇ ਫਿਰ ਤੁਹਾਡੀ ਗੈਰਤ ਤੇ ਸ਼ਰਮ ਨੂੰ ਮਾਰ ਕੇ ਪਾਉਂਡ ਤੇ ਇਕੱਠੇ ਹੋ ਜਾਣਗੇ, ਪਰ ਤੁਹਾਡਾ ਸਿਧਾਂਤ ਤੁਹਾਡੇ ਤੋਂ ਜਾਂਦਾ ਰਹੇਗਾ। ਹੁਣ ਉਸ ਬੀਬੀ ਨੇ ਦੁਨੀਆ ਦੇ ਅੰਦਰ ਬੁਲੰਦੀ ਹਾਸਲ ਕੀਤੀ ਹੈ ਜੀ, ਸਦਕੇ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਬਿਲਕੁਲ, ਪਰ ਬੁਲੰਦੀ ਹਾਸਲ ਕਰਨ ਵਾਸਤੇ ਆਪਣੇ ਸਰੀਰ ਦੇ ਕੱਪੜੇ ਲਾਏ ਨੇ ਬਗਾਨੀ ਸਫ਼ਾ 'ਚ ਜਾ ਕੇ, ਤੇ ਉਹਦੇ ਬਦਲੇ ਦੇ ਵਿੱਚ ਕਰੋੜਾਂ ਰੁਪਈਆਂ ਦਾ ਤਾਜ ਮਿਲਿਆ। ਤੇ ਹੁਣ ਮਾਫ਼ ਕਰਿਓ, ਮੈਂ ਧਾਰਮਿਕ ਪ੍ਰਚਾਰਕ ਹਾਂ, ਮੈਨੂੰ ਸ਼ਬਦ ਸ਼ੋਭਦੇ ਨਹੀਂ, ਤੇ ਜੇ ਉਹ ਕਹਿਣ ਵੀ ਅਸੀਂ ਇਸ ਤਾਜ ਦੀ ਕੀਮਤ ਦੁੱਗਣੀ ਕਰ ਦਿੰਦੇ ਹਾਂ ਤੇ ਜਿਹੜੇ ਦੋ ਕੱਪੜੇ ਸੀ ਉਹ ਵੀ ਲਾਉਣੇ ਪੈਣਗੇ, ਤੇ ਫਿਰ ਕੀ ਅਸੀਂ ਇਸ ਗੱਲ ਨੂੰ ਜਾਇਜ਼ ਠਹਿਰਾਵਾਂਗੇ ਵੀ ਉਹਦਾ ਸਰੀਰ ਸੁੰਦਰ ਆ, ਉਹ ਮੋਟੀ ਨਹੀਂ, ਉਹ ਪਤਲੀ ਹੈ, ਉਹਨੇ ਵਰਜਿਸ਼ ਕੀਤੀ ਹੈ, ਉਹ ਤੋਲ ਕੇ ਖਾਂਦੀ ਹੈ, ਤੇ ਇਸ ਕਰਕੇ ਉਹਦੇ ਸਰੀਰ ਦੇ ਅੰਗਾਂ ਦੀ ਸੁੰਦਰਤਾ ਨੂੰ ਦੇਖ ਕੇ ਉਹਨੂੰ ਨਾ ਮਿਲਿਆ, ਉਸ ਨੂੰ ਅਸੀਂ ਲੱਚਰਤਾ ਕਹਾਂਗੇ, ਉਸ ਨੂੰ ਅਸੀਂ ਆਪਣੇ ਘਰ ਪਰਿਵਾਰ ਦੇ ਵਿੱਚ ਪ੍ਰਮੋਟ ਨਹੀਂ ਕਰ ਸਕਾਂਗੇ। ਸੋ ਭਾਈ ਰਣਜੀਤ ਸਿੰਘ ਨੇ ਜਾਣ ਬੁੱਝ ਕੇ ਇਹ ਚੰਗਿਆੜੀ ਸੁੱਟੀ ਹੈ ਵੀ
भाई रणजीत सिंह दे हुण जे खुद परिवार की आपां गल करिए कि वह चाहणगे तुहाडे तुहाडे मुताबक कि उन्हां दीआं वी अगों बच्चियां चलो उन्हां दे हजे विआह बंधन दे विच नहीं बजे हजे जे होण ते वह इस तरह मिस यूनीवर्स के खिताब वल लैके जाण उन्हां नूं सो तुहानूं लगदा वी इस तरह भी कर सकदे उन्हां ने कहा जी कहिंदे मेरी धी होवेगी जां मेरी भैण होवेगी तो मैं शाबाशी देवेंगा मैं कहांगा भी तुसीं जाओ ते पर मैनूं बड़ी हैरानी हुंदी भाई दलजीत सिंह जी इन्हां ने पहलां भी एक विवादपूर्ण विवाह जिहड़ा बयान दित्ता सी बीबियां नूं लै करके जी क्योंकि इन्हां दी इक आइडियोलॉजी है भी बीबी ਨੂੰ ਅੱਗੇ ਰੱਖ ਕੇ ਕੌਮ ਦੇ ਨਾਲ ਅੱਡਾ ਲਾਇਆ ਜਾਵੇ ਜਿੱਥੇ ਇਹਨਾਂ ਨੇ ਕੀਰਤਨ ਦੀ ਗੱਲ ਕੀਤੀ ਸੀ ਦਰਬਾਰ ਸਾਹਿਬ ਦੇ ਵਿੱਚ ਬੀਬੀਆਂ ਨੂੰ ਮਨਾਹੀ ਹੈ ਜੀ ਇੱਦਾਂ ਉਹ ਇੱਕ ਵੱਖਰਾ ਵਿਸ਼ਾ ਆਪਾਂ ਉਹਦੇ 'ਤੇ ਇੰਟਰਵਿਊ ਕਰ ਸਕਦੇ ਹਾਂ ਹਾਂਜੀ ਪਰ ਉਸ ਵੇਲੇ ਵੀ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਭਾਈ ਰਣਜੀਤ ਸਿੰਘ ਜੀ ਬਦਲਾਅ ਸ਼ੁਰੂ ਹੁੰਦਾ ਆਪਣੇ ਤੋਂ ਫਿਰ ਸੰਸਾਰ ਬਦਲਦਾ ਜੀ ਪਹਿਲਾਂ ਤਾਂ ਜਿਹੜੇ ਪਿੱਛੇ ਚਿਮਟਿਆਂ ਵਾਲੇ ਬੈਠੇ ਨੇ ਉਹਨਾਂ 'ਚ ਬੀਬੀਆਂ ਨੂੰ ਭਰਤੀ ਕਰੋ ਠੀਕ ਹੈ ਪਤਾ ਲੱਗੇ ਵੀ ਤੁਸੀਂ ਨਾਲ ਰੱਖਦੇ ਹੋ ਜੀ ਅਤੇ ਨਾਲ ਦੀ ਨਾਲ ਜੇ ਅੱਜ ਤੁਸੀਂ ਇਹ ਗੱਲ ਕਹਿ ਰਹੇ ਹੋ ਸੁੰਦਰਤਾ ਦੇ ਨਾਲ ਸਰੀਰ ਦੀ ਸੁੰਦਰਤਾ ਵਿਖਾਉਣਾ ਕੋਈ ਹਰਜ ਨਹੀਂ ਅਤੇ ਪਰਮੇਸ਼ਰ ਦੁਆਰਾ ਇਹਦੇ ਮੁਕਾਬਲੇ ਕਰਵਾਏ ਜਾਣੇ ਚਾਹੀਦੇ ਬਿਲਕੁਲ ਭਾਈ ਰਣਜੀਤ ਸਿੰਘ ਜੀ ਬਹਿ ਕੇ ਉੱਥੇ ਇਹਨਾਂ ਨੂੰ ਇਨਾਮ ਦੇਣ ਤੇ ਦੂਸਰੀ ਗੱਲ ਭਾਈ ਦਲਜੀਤ ਸਿੰਘ ਜੀ ਜਿਹੜਾ ਸੰਸਾਰ ਜਿਸ ਚੱਕਰ 'ਚ ਫਸਿਆ ਹੋਇਆ ਜਿਹੜੇ ਲੋਕ ਵਿਸ਼ਵ ਸੁੰਦਰੀ ਚੁਣ ਰਹੇ ਆ ਕੀ ਉਹ ਆਪ ਇਹਨਾਂ ਮੁਕਾਬਲਿਆਂ 'ਚ ਸ਼ਾਮਿਲ ਰਹੇ ਆ ਜਿਹੜੇ ਜੱਜ ਬਣ ਕੇ ਬੈਠੇ ਹੋਏ ਆ ਕੀ ਕਿਸੇ ਮੁਕਾਮ ਤੇ ਉਹ ਕੋਈ ਸੁੰਦਰ ਮਰਦ ਜਾਂ ਸੁੰਦਰ ਔਰਤ ਦਾ ਮੁਕਾਬਲਾ ਜਿੱਤਿਆ ਜਾ ਰਹੇ ਆ ਇਹ ਕੇਵਲ ਤੇ ਕੇਵਲ ਇੱਕ ਪੈਸੇ ਵਾਲੀਆਂ ਹਸਤੀਆਂ ਤੋਂ ਸੰਸਾਰ ਦੇ ਵਿੱਚ ਆਪਣੇ ਪ੍ਰੋਡਕਟ ਨੂੰ ਪ੍ਰਮੋਟ ਕਰਨ ਦਾ ਤਰੀਕਾ ਵਿਸ਼ਵ ਸੁੰਦਰੀ ਨੂੰ ਉਹ ਚੁਣ ਰਹੇ ਆ ਜਿਹਨਾਂ ਦਾ ਵਿਸ਼ਵ ਸੁੰਦਰੀ ਦੇ ਨਾਲ ਕੋਈ ਲਾਗਾ ਦੇਗਾ ਹੀ ਨਹੀਂ ਜੇ ਆਪਾਂ ਕਹੀਏ ਸਰੀਰ ਦੀ ਸੁੰਦਰਤਾ ਜਾਂ ਕਰੂਪਤਾ ਮਹਾਰਾਜ ਇਸ ਚੀਜ਼ ਨੂੰ ਦਰਜਾ ਨਹੀਂ ਦਿੰਦੇ ਸੰਸਾਰ ਤੇ ਆਇਆ ਹਰ ਪ੍ਰਾਣੀ ਸੁੰਦਰ ਹੈ ਪਰ ਨੈਣ ਨਕਸ਼ਾਂ ਦੇ ਆਧਾਰ ਤੇ ਰੰਗ ਦੇ ਆਧਾਰ ਤੇ ਅਸੀਂ ਚੋਣ ਕਰਦੇ ਹਾਂ ਵੀ ਕੌਣ ਜ਼ਿਆਦਾ ਸੋਹਣਾ ਲੱਗਦਾ ਤੇ ਕੌਣ ਘੱਟ ਸੋਹਣਾ ਲੱਗਦਾ ਤੇ ਜੇ ਆਪਾਂ ਉਹਨਾਂ ਜੱਜਾਂ ਵੱਲ ਪੈਨਲ ਵੱਲ ਨਿਗਾਹ ਮਾਰੀਏ ਤੇ ਫਿਰ ਕੀ ਅਸੀਂ ਦੇਖਾਂਗੇ ਵੀ ਵਿਸ਼ਵ ਸੁੰਦਰੀ ਨੂੰ ਚੁਣਨ ਵਾਲੇ ਆਪ ਕਿੰਨੇ ਕੁ ਸੁੰਦਰ ਨੇ ਜਾਂ ਕਿੰਨਿਆਂ ਮੁਕਾਬਲਿਆਂ 'ਚੋਂ ਨਿਕਲੇ ਹੋਏ ਨੇ ਇਹ ਕੇਵਲ ਤੇ ਕੇਵਲ ਇੱਕ ਪ੍ਰੋਡਕਟ ਨੂੰ ਪ੍ਰਮੋਟ ਕਰਨ ਦਾ ਤਰੀਕਾ ਤੇ ਜਿਹਦੇ ਵਿੱਚ ਔਰਤ ਦੇ ਕੱਪੜੇ ਲਵਾ ਕੇ ਭਰੀ ਸਭਾ ਦੇ ਵਿੱਚ ਉਹਨੂੰ ਵਿਸ਼ਵ ਸੁੰਦਰੀ ਹੋਣ ਦਾ ਮਾਣ ਦਿੱਤਾ ਜਾਂਦਾ ਭਾਵ ਕਿ ਤੁਹਾਡੇ ਦਿਮਾਗ ਨੂੰ ਇੰਨਾ ਕੁ ਕੈਪਚਰ ਕਰ ਲਿਆ ਗਿਆ ਵੀ ਤੁਹਾਡੀ ਬੇਇੱਜ਼ਤੀ ਵੀ ਤੁਹਾਨੂੰ ਇੱਜ਼ਤ ਮਹਿਸੂਸ ਹੋਣ ਲੱਗ ਪਈ ਹੈ ਤੇ ਅਸੀਂ ਉਸ ਚੀਜ਼ ਨੂੰ ਐਕਸੈਪਟ ਕਰ ਲਿਆ ਉਸ ਨੂੰ ਮੰਨ ਲਿਆ ਤੇ ਭਾਈ ਰਣਜੀਤ ਸਿੰਘ ਹੁਣੀ ਵੀ ਦੀਵਾਨ 'ਚ ਬਹਿ ਕੇ ਕਹਿ ਰਹੇ ਨੇ ਕਿ ਭਾਈ ਦੁਨੀਆ ਦੇ ਉੱਪਰ ਨਾਮ ਉੱਚਾ ਕਰ ਦਿੱਤਾ ਉਸੇ ਹੀ ਮੁਕਾਬਲੇ ਦੇ ਵਿੱਚ ਅਰਬ ਕੰਟਰੀਆਂ ਤੋਂ ਵੀ ਬੀਬੀਆਂ ਨੇ ਹਿੱਸਾ ਲਿਆ ਤੁਸੀਂ ਵੀਡੀਓ ਦੇਖੀ ਹੋਣੀ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਯੂਕਰੇਨ ਦੀ ਲੜਕੀ ਸੀ ਜਾਂ ਮੈਨੂੰ ਦੇਸ਼ ਦਾ ਨਾਂ ਭੁੱਲ ਗਿਆ ਜੀ ਉਸ ਬੀਬੀ ਨੂੰ ਜਦੋਂ ਕਿਹਾ ਗਿਆ ਵੀ ਤੂੰ ਸਵਿਮ ਸੂਟ ਪਾ ਕੇ ਤੇ ਕੱਪੜੇ ਉਤਾਰ ਕੇ ਰੈਂਪ ਵਾਕ ਕਰਨਾ ਤੇ ਉਹ ਕਹਿੰਦੀ ਜੀ ਮੈਂ ਵਿਸ਼ਵ ਸੁੰਦਰੀ ਦੇ ਗਰੁੱਪ 'ਚੋਂ ਬਾਹਰ ਹੋਣਾ ਪਸੰਦ ਕਰਾਂਗੀ ਪਰ ਮੇਰਾ ਕਲਚਰ ਇਹ ਅਲਾਓ ਨਹੀਂ ਕਰਦਾ ਤੇ ਉਹਨੇ ਪੂਰੇ ਕੱਪੜੇ ਪਾ ਕੇ ਜਿਹੋ ਜਿਹਾ ਉਹਨਾਂ ਦਾ ਪਹਿਰਾਵਾ ਰੈਂਪ ਵਾਕ ਕੀਤਾ ਉਹ ਲੜਕੀ ਵਿਸ਼ਵ ਸੁੰਦਰੀ ਵਾਸਤੇ ਚੁਣੀ ਨਹੀਂ ਗਈ ਪਰ ਉਸ ਲੜਕੀ ਨੇ ਕੱਪੜੇ ਉਤਾਰਨ ਤੋਂ ਨਾਂਹ ਕਰ ਦਿੱਤੀ ਵੀ ਜੇ ਤੁਸੀਂ ਮੇਰੇ ਗੁਣ ਦੇਖਣੇ ਨੇ ਮੇਰੇ ਨਾਲ ਕੋਈ ਗੱਲਬਾਤ ਕਰਨੀ ਹੈ ਜਾਂ ਮੈਨੂੰ ਚੋਣ ਕਰਨੀ ਹੈ ਤੇ ਦੂਜੇ ਵਿਸ਼ਿਆਂ ਦੇ ਆਧਾਰ ਤੇ ਤੁਸੀਂ ਕਰ ਸਕਦੇ ਹੋ ਮੈਂ ਆਪਣਾ ਸਰੀਰ ਵਿਖਾ ਕੇ ਜਿਹੜਾ ਉਹ ਚੋਣ ਦੇ ਵਿੱਚ ਹਿੱਸਾ ਨਹੀਂ ਲੈਣਾ ਤੇ ਉਸ ਬੀਬੀ ਨੇ ਇਹ ਰਿਕਾਰਡ ਕਾਇਮ ਕੀਤਾ ਤੇ ਫਿਰ ਅਸੀਂ ਉਹਨੂੰ ਸ਼ਾਬਾਸ਼ੀ ਦੇਵਾਂਗੇ ਤੇ ਜਾਂ ਫਿਰ ਅਸੀਂ ਆਪਣੀ ਇਸ ਬੀਬੀ ਨੂੰ ਸ਼ਾਬਾਸ਼ੀ ਦੇਵਾਂਗੇ ਵੀ ਜਿਹਨੇ ਕੋਈ 7.5 ਕਰੋੜ ਜਾਂ ਕੋਈ 30 ਕਰੋੜ ਕਹੀ ਜਾਂਦਾ ਪੈਸਿਆਂ ਬਦਲੇ ਕੱਪੜੇ ਉਤਾਰਨ ਤੇ ਰਾਜ਼ੀ ਹੋ ਗਏ ਤੇ ਇਹਦਾ ਮਤਲਬ ਇਹ ਹੈ ਵੀ ਕੱਲ੍ਹ ਨੂੰ ਜੇਕਰ ਕੋਈ ਸਾਨੂੰ ਕਵੇ ਵੀ ਪੰਜਾਬ ਦੇ ਸਿਰ ਇੰਨੇ ਅਰਬਾਂ ਰੁਪਈਆ ਕਰਜ਼ਾ ਹੈ ਸੈਂਟਰ ਸਰਕਾਰ ਦਾ ਤੇ ਤੁਸੀਂ ਆਪਣੀਆਂ ਬੀਬੀਆਂ ਨੂੰ ਰੈਂਪ ਵਾਕ ਕਰਾ ਦਿਓ ਤੇ ਅਸੀਂ ਤੁਹਾਡਾ ਕਰਜ਼ਾ ਲਾ ਦਿੰਦੇ ਹਾਂ ਤੇ ਕੀ ਅਸੀਂ ਇਸ ਗੱਲ ਨੂੰ ਫਿਰ ਐਕਸੈਪਟ ਕਰ ਲਵਾਂਗੇ ਵੀ ਇਹਦੇ 'ਚ ਤੇ ਹਰਜੀ ਕੋਈ ਨਹੀਂ ਸਰੀਰ ਦੀ ਸੁੰਦਰਤਾ ਵਿਖਾ ਕੇ ਤੇ ਮਾਇਆ ਇਕੱਠੀ ਕਰ ਲਈਏ ਬਿਲਕੁਲ ਜੀ ਬਿਲਕੁਲ ਜਿਨ੍ਹਾਂ ਨੇ ਦੇਖਣਾ ਹੁੰਦਾ ਜਿਹੜੇ ਸਮਝਦੇ ਨੇ ਇਹਨਾਂ ਗੱਲਾਂ ਨੂੰ ਉੱਥੇ ਮਾਡਲਿੰਗ ਦੀ ਜੇ ਗੱਲ ਕਰਦੇ ਹਾਂ ਤਾਂ ਸਿੱਖ ਮਾਡਲਿੰਗ ਵੀ ਹੁੰਦੀ ਹੈ ਪੂਰੇ ਪਹਿਰਾਵਿਆਂ ਦੇ ਵਿੱਚ ਬਾਣੇ ਦੇ ਵਿੱਚ ਵੀ ਲੜਕੀਆਂ ਜਿਹੜੀਆਂ ਨੇ ਉਹ ਮਾਡਲਿੰਗ ਕਰਦੀਆਂ ਨੇ ਜਾਂ ਫਿਰ ਨੌਜਵਾਨ ਜਿਹੜੇ ਹੈਗੇ ਉਹ ਕਰਦੇ ਆ ਠੀਕ ਹੈ ਆਪਣੀ ਜਗ੍ਹਾ ਦੇ ਉੱਤੇ ਜੇਕਰ ਉਹਨਾਂ ਨੂੰ ਸਹੀ ਲੱਗਿਆ ਉਹ ਕਰ ਰਹੇ ਨੇ ਪਰ ਉਹਨੂੰ ਕਿਤੇ ਨਾ ਕਿਤੇ ਸਿੱਖ ਪ੍ਰਚਾਰਕਾਂ ਵੱਲੋਂ ਐਸੀ ਰੰਗਤ ਦੇ ਕੇ ਭਰੀਆਂ ਸਟੇਜਾਂ ਤੋਂ ਜਿੱਥੇ ਸੰਗਤ ਬੈਠੀ ਹੁੰਦੀ ਇਸ ਤਰ੍ਹਾਂ ਪ੍ਰਚਾਰਨਾ ਵੀ ਕਿਤੇ ਜਾਇਜ਼ ਨਹੀਂ ਲੱਗਦਾ ਬਾਬਾ ਬਘੇਲ ਸਿੰਘ ਜੀ ਅੱਗੇ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਵੀ ਤੁਸੀਂ ਸਾਰੀਆਂ ਨੂੰ ਢਾਡਣਾ ਹੀ ਬਣਾਈ ਜਾਣਾ ਮਤਲਬ ਇਹ ਵੀ ਉਹਨਾਂ ਨੇ ਇੱਕ ਟਿੱਪਣੀ ਕੀਤੀ ਹੈ ਅਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹਨਾਂ ਦੇ ਨਾਲ ਦੇ ਇਹਨਾਂ ਦੇ ਸਾਥੀ ਜਿਹੜੇ ਨਿਊਜ਼ੀਲੈਂਡ 'ਚ ਰਹਿੰਦੇ ਨੇ ਉਹ ਵੀ ਬਹੁਤ ਇਸ ਤਰ੍ਹਾਂ ਦੀ ਜਿਹੜੀ ਭੱਦੀ ਸ਼ਬਦਾਵਲੀ ਢਾਡੀਆਂ ਬਾਰੇ ਢਾਡਣਾ ਬਾਰੇ ਬੋਲਦੇ ਰਹਿੰਦੇ ਆ ਸੋ ਕਿਤੇ ਨਾ ਕਿਤੇ ਉਹੀ ਚੀਜ਼ ਇਹਨਾਂ ਦੇ ਵਿੱਚ ਵੀ ਹੈਗੀ ਹੈ ਭਾਈ ਦਲਜੀਤ ਸਿੰਘ ਜੀ ਵੀ ਗੱਲ ਦੇਖੋ ਇਹ ਹੈ ਨਾ ਕਿਸੇ ਨੂੰ ਜ਼ਬਰਦਸਤੀ ਰਾਗੀ ਜਾਂ ਢਾਡੀ ਨਹੀਂ ਬਣਾਇਆ ਜਾਂਦਾ ਜੇ ਆਪਾਂ ਸਿੰਘ ਸੱਜਣ ਦੀ ਗੱਲ ਕਰ ਲਈਏ ਜਾਂ ਬੀਬੀਆਂ ਦੀ ਵੀ ਗੱਲ ਕਰ ਲਈਏ ਕੋਈ ਜ਼ਬਰਦਸਤੀ ਦਾ ਸੌਦਾ ਤਾਂ ਹੈ ਨਹੀਂ ਜੇਕਰ ਤੁਹਾਡੀ ਇੱਛਾ ਹੈ ਜਾਂ ਤੁਹਾਡਾ ਮਨ ਇਸ ਗੱਲ ਨੂੰ ਮੰਨਦਾ ਤੁਸੀਂ ਧਰਮ ਦੇ ਪਾਸੇ ਆ ਜਾਓ ਜੇ ਤੁਹਾਡਾ ਨਹੀਂ ਮਨ ਮੰਨਦਾ ਤਾਂ ਜਿੱਥੇ ਬਾਕੀ ਸੰਸਾਰ ਮੌਜ ਕਰਦਾ ਤੁਸੀਂ ਕਰੋ ਕੋਈ ਜ਼ਬਰਦਸਤੀ ਤਾਂ ਹੈ ਨਹੀਂ ਕਿਸੇ ਨੂੰ ਪਰ ਹੁਣ ਸਵਾਲ ਇੱਥੇ ਖੜਾ ਹੋਇਆ ਭਾਈ ਦਲਜੀਤ ਸਿੰਘ ਜੀ ਵੀ ਅਸੀਂ ਚਾਹੁੰਦੇ ਹਾਂ ਵੀ ਅਸੀਂ ਸਿੱਖ ਵੀ ਬਣਨਾ ਅਸੀਂ ਧਰਮੀ ਵੀ ਬਣਨਾ
तो दुनिया का कम भी कोई नहीं छड़ना। ठीक है जी। तो उस चीज़ को क्लैरीफाई करने वास्ते जां अपने आप नू जस्टिफाई करने वास्ते फिर असी तरीके लभ रहे हैं। हुण जे उदाहरण के तौर पर मैनू तुसी कहो भी भाई धार्मिक प्रचारक हां, तो मेरा यह फर्ज बनता भी मैं धर्म की गल करा, धर्म के राह चला। पर जेकर तुसी मैनू कितें गलती करदे नू फड़ लओगे तो मैं कहना जी ये गल पुरानी हो गई, क्योंकि मैं अपने आप नू जस्टिफाई कर रहा भी मैं गलत नहीं है। समय के नाल जो साडा सिद्धांत चलिया आ रहा उनू बदल लो जी, जी। ते असी सिद्धांत बदलन तुरे हुए हैं, तो इस करके जिहड़े न्यूजीलैंड वाले ने जां रणजीत सिंह हुणी ने ये बार बार सिद्धांत ते ही किंतु कराते रहे। तो मेरा तो केवल इको एक इन्हों बेनती है भाई, जे तुहाडा मन सिख पंथ च नहीं लगता, सिख पंथ दीआं रौह रीतां तुहानू नहीं चंगीआं लगदीआं, तो तुहानू कोई बंधन तो है नहीं। बिल्कुल, जिथे मर्जी जाके जिहड़ा मर्जी धर्म अपना लो, जे नहीं भी अपनाउणा तो बथेरे नास्तक फिरदे संसार ते जिहड़े रब नू मनदे नहीं, तुसीं उस पासे चले जाओ। अजकल पंजाब च वी बहुत बिल्कुल। सो हुण गल की है भाई दलजीत सिंह जी, भी ये बनना भी चाहुंदे धार्मिक, सिख भी बनना चाहुंदे आ, सिखां दे मोढी भी बनना चाहुंदे आ, ते सिख सिद्धांत भी इन्हां नू चुभदा, सिख सिद्धांत भी इन्हां नू चंगा नहीं लगता। सो इस करके अपनी मनमानी नू गुरु साहब दे इतिहास नाल जोड़ के उन्हां विच कमियां कढ के जस्टिफाई कर रहे ने भी जो असीं कर रहे हां उह ठीक है, ते जे इह ना करन फिर इन्हां ते सवाल खड़े हो जाने भी तुहाडी धार्मिक शख्सियत उपर एक क्वेश्चन मार्क लगता जी, ते फिर अपने आप नू क्लीयर करन वास्ते धर्म दीआं रीतां नू कंडेम कर रहे ने भी साडे ते कोई सवाल ना करे, इह रीतां ही गलत ने। जे हुण आपां गल करिए जो ये लै के तुरे हुए ने कि असी सिख अपग्रेड कर देने, जिहो जिहा अजकल शब्दावली चलती पई है, सो बड़ा तर्क दे के गल्लां इह समझाउंदे हुंदे वी भाई जे आ नहीं तो फिर इहदा जवाब दिओ, सो इस तरह बहुत वार उहो करदे ने। तुहानूं की लगदा इन्हें तर्क दे विच फिर उह गल जिहड़ी, मैं तो यह महसूस करदा हुंदा वी सिख वक्खरे ही इस करके ने शायद कि साडे विच जिहड़ी वक्खरी अणख, वक्खरा साडा रहन सहन, चाहे असी मोने आ चाहे किसी तरह भी आ, पर जो स्पिरिट साडे अंदर हैगी है उहनूं किते ना कि मारन दीआं कोशिशां हो रही ने कि तुसी भी बाकियां वर्गे हो, बाकियां वर्गे हो, वह जे इदा करते तो तुसी क्यों नहीं करते, जे वह इस तरह कर सकते तो सिख क्यों नहीं कर सकते, सिख वाल भी ना रखन, आ भी ना करन, वह भी ना करन, सो इस तरह के किंतु परंतु तुहानू की लगता कि ये जो कर रहे हैं उहदा नतीजा किहो जिहा आ सकता, ये किहो जिहा सिख पैदा कर रहे हैं। भाई दलजीत सिंह जी देखो, इन्ह ने ना एक विद्वान नूं मैं पढ़ रहा सीगा, बहुत सुंदर उन्होंने आर्टिकल दिता सी, उह कहिंदे वी इस वक्त जिहड़ा एशिया है ना जी, आपां एशिया दे विच ही आ जांदे आ, ते जे मैं पंजाबियां दी गल कर लवां, साडे अंदर तरक्की करके अगे वधण दी जगह रीस करन दी रीत बहुत चल पई। असी किसी नूं वेख के उहदे जिन्नी मेहनत करके अगे नहीं वधना चाहुंदे, असी उहदी रीस करना चाहुंदे वी जिहो जिहा उह कपड़े पाउंदा मैं भी उहो जिहा पावां, जिहो जिहा उहदा स्टाइल है मैं भी उहो जिहा स्टाइल कापी करां। ते इक पता नहीं साडे अंदर इह कित्थों घाट आ गई वी असी इह मन बैठे हां वी गोरे जो करदे ने उह ठीक आ, उहनां दी जिहड़ी गल है उह सही है जी, ते साडी जिहड़ी गल है उह गलत है। इत्थों तक कि धार्मिक सफावां दे विच भी अंग्रेज लिखारियां दीआं उदाहरणां देणियां असी शुरू कर दित्तियां, मैं कलफ आ लिखदा ते उह आ लिखदा वी जो गोरे कहिंदे ने उह गल सही है ते साडी गलत है। ते इक छोटी जी मैं तुहाडे नाल गल सांझी करदा वी, आ दसंबर दा महीना चल रिहा जी ते क्रिसमस आपां मना के आए हां, क्रिसमस का इतिहास तुसी फरोल लैंदे आ, ते जिहड़े पक्के क्रिश्चियन हन जिहड़े जीसस नूं मन्नण वाले ने उह क्रिसमस मनाउंदे नहीं। अच्छा, 25 तरीक नूं 25 दिसंबर नूं क्रिसमस नहीं मनाउंदे। ओके, ठीक है जी, भावें सारा संसार मना रहा वह अज भी गर्मियां दे महीने विच जाके क्रिसमस मनाउंदे ने जिहड़ा जीसस का असली बर्थ है। ठीक है जी। ते नंबर दो, जिहड़ा जीसस क्राइस्ट दे बर्थ तो बाद दी गल है कि तीसरे दिन जिहड़ा अपनी कबर चो जिंदा हो जांदे ने ते जिहनूं ईस्टर कहा जांदा, ते अज भी उह ईस्टर दी इक डेट नहीं मन्नी जांदी, मार्च जां अप्रैल दे विच उह डेट बदलदी रहिंदी हर साल। ठीक है, जिहड़ी डेट नूं इह चंद्रमा दे अकॉर्डिंगली कढ़दे ने भी इस साल जिहड़ा आ ईस्टर मार्च च आउणा ते इस साल जिहड़ा अप्रैल च आउणा। सो मेरा सिर्फ तुहानूं कहण दा इन्ना क भाव आ वी जिहड़े लोक कुआरी मरियम ते पेट तो पैदा होण वाले जीसस नूं मन्नदे ने वी कुआरी लड़की बच्चा पैदा कर सकदी, फिर मरिया होया व्यक्ति कबर दे विचों तीसरे दिन उठ सकदा, ते चंद्रमा की गति दे नाल सही डेट निकलती है उनू मन के यह ईस्टर की डेट कढ़दे ने जी, बिल्कुल। उन्हां नूं ते असी कहने भी ये ठीक ने, ये सारा कुछ सही है, जो कुछ ये कहिंदे ने इन्हां दे अकॉर्डिंगली करिए, ते जे असी ये गल कह दिए भी साडा गुरु सानूं आ सिद्धांत दे गया, गुरु महाराज सानूं दिन त्यौहार दे गया, गुरु साहब सानूं आ रीत दे गया, ते असी कहने ओह पछड़ियां होईयां ने। ये 21st सेंचुरी दे डिवेलप कंट्री सन जी, जिहड़े अज भी चंद्रमा नूं फॉलो कर रहे आ, अज भी इस चीज़ ते विश्वास करदे आ, ते तुसी हैरान होवोगे भाई रणजीत सिंह ही कई बार गल कहिंदा वी असी भूतां प्रेतां च फसे होए आ ते गोरे किथे तक पहुँच गए, ते जाके सर्च कर लिओ वी जिहड़े हॉन्टेड बिल्डिंग प्रोग्राम्स गोरे करदे ने उह की आ।
ਇਹ ਅੱਜ ਵੀ ਸਪਿਰਟ ਲੱਭਦੇ ਫਿਰਦੇ ਨਾ ਪੁਰਾਣੇ ਕਿਲਿਆਂ 'ਚ, ਬਿਲਕੁਲ ਅੱਜ ਵੀ ਕੈਮਰੇ 'ਤੇ ਦੱਸ ਰਹੇ ਨੇ ਜੀ ਇੱਥੇ ਸਪਿਰਟ ਮੌਜੂਦ ਹੈ, ਇੱਥੇ ਸਪਿਰਟ ਮੌਜੂਦ ਹੈ, ਅਤੇ ਜੇ ਇਹ ਪੜ੍ਹੇ ਲਿਖੇ ਅਗਾਂਹ ਵਧੂ ਲੋਕ ਨੇ ਅਤੇ ਫਿਰ ਇਹ ਕਿਹੜੇ ਭੂਤਾਂ ਪ੍ਰੇਤਾਂ ਦੇ ਚੱਕਰ 'ਚ ਪਏ। ਅਤੇ ਸਾਰੇ ਸੰਸਾਰ ਦਾ ਸਭ ਤੋਂ ਵੱਡੀ ਗੱਲ ਹੈਲੋਵੀਨ ਜਿਹੜੀ ਆਪਾਂ ਮਨਾਉਂਦੇ ਹਾਂ ਨਵੰਬਰ ਦੇ ਮਹੀਨੇ 'ਚ, ਮੇਰਾ ਖਿਆਲ ਸ਼ਾਇਦ ਆਉਂਦੀ ਹੈ, ਅਤੇ ਪੂਰਾ ਸੰਸਾਰ ਮਨਾਉਂਦਾ ਭੂਤਾਂ ਦਾ ਦਿਨ ਜਦੋਂ ਇਹ ਰੰਗ ਬਿਰੰਗੇ ਭੂਤ ਚੜੇਲਾ ਬਣ ਕੇ ਸਟਰੀਟਾਂ 'ਤੇ ਫਿਰਦੇ ਨੇ। ਸੋ ਮੈਂ ਸਿਰਫ ਇਹ ਇੱਕ ਦਿਮਾਗ ਦੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਲੋਕਾਂ ਦੇ ਮਨ 'ਚ ਆ ਵੀ ਜੇ ਅਸੀਂ ਭੂਤਾਂ ਦੀ ਗੱਲ ਕਰ ਲਈ, ਪ੍ਰੇਤਾਂ ਦੀ ਗੱਲ ਕਰ ਲਈ ਜਾਂ ਪੁਰਾਤਨ ਸਿਧਾਂਤ ਦੀ ਗੱਲ ਕਰ ਲਈ, ਤਾਂ ਅਸੀਂ ਹੋ ਗਏ ਪਛੜੇ, ਅਸੀਂ ਹੋ ਗਏ ਬੈਕਵਰਡ। 21st ਸੈਂਚਰੀ 'ਚ ਡਿਵੈਲਪ ਕੰਟਰੀ ਦੀ ਗੱਲ ਕਰੋ, ਪਰ ਡਿਵੈਲਪ ਕੰਟਰੀ 'ਤੇ ਸਾਰਾ ਕੁਝ ਆਪ ਫੋਲੋ ਕਰ ਰਹੇ ਹੋ ਚੀਜ਼, ਅਤੇ ਫਿਰ ਇਹ ਸਾਡੇ ਨਾਲੋਂ ਵੱਖਰੇ ਕਿਵੇਂ ਹੋ ਗਏ? ਸੋ ਜਿਹੜੀ ਇੱਕ ਰੀਸ ਦੀ ਪ੍ਰਵਿਰਤੀ ਚੱਲ ਪਈ ਨਾ, ਜਿਹੜੀ ਤੁਸੀਂ ਗੱਲ ਕਹੀ, ਮਾਡਰਨ ਨਹੀਂ ਹੋ ਰਿਹਾ, ਅਸੀਂ ਰੀਸ ਕਰ ਰਹੇ ਹਾਂ ਵੀ ਜੇ ਕਿਤੇ ਵਿਆਹ ਸ਼ਾਦੀ 'ਤੇ ਜਾਣਾ ਅਤੇ ਕੁੜਤਾ ਪਜਾਮਾ ਪਾ ਕੇ ਮੈਂ ਸੋਹਣਾ ਨਹੀਂ ਲੱਗਦਾ, ਕੋਟ ਪੈਂਟ 'ਤੇ ਟਾਈ ਪਾਵਾਂ ਜਿਵੇਂ ਗੋਰੇ ਲਾਉਂਦੇ ਨੇ, ਬਿਲਕੁਲ ਬਿਲਕੁਲ, ਫਿਰ ਮੈਂ ਸੋਹਣਾ ਲੱਗਦਾ, ਇਹ ਮੇਰੇ ਮਨ ਦੀ ਪਰਸੈਪਸ਼ਨ ਆ। ਦੂਸਰੇ ਪਾਸੇ ਜੇ ਅਸੀਂ ਕਿਸੇ ਗੱਡੀ ਦੇ ਵਿੱਚ ਜਾਣਾ ਅਤੇ ਗੱਡੀ ਉਹ ਚਾਹੀਦੀ ਆ ਜਿਹੜੀ ਹਾਲੀਵੁੱਡ ਫਿਲਮਾਂ 'ਚ ਵਰਤੀ ਗਈ ਹੋਵੇ, ਕਿਸੇ ਗੋਰੇ ਨੇ ਵਰਤੀ ਹੋਵੇ, ਬਿਲਕੁਲ ਠੀਕ ਹੈ ਜੀ। ਕਹਿਣ ਤੋਂ ਮੇਰਾ ਭਾਵ ਸਿਰਫ ਇੰਨਾ ਆ ਵੀ ਕਿਸੇ ਦੂਜੇ ਨੂੰ ਦੇਖ ਕੇ ਉਹਨੂੰ ਕਾਪੀ ਕਰਨ ਦੀ ਜਿਹੜੀ ਪ੍ਰਵਿਰਤੀ ਆ ਉਹਨੂੰ ਅਸੀਂ ਆਪਣੀ ਸਕਸੈਸ ਸਮਝੀ ਜਾਂਦੇ ਹਾਂ। ਅਤੇ ਭਾਈ ਰਣਜੀਤ ਸਿੰਘ ਵੀ ਵਾਰ ਵਾਰ ਗੋਰਿਆਂ ਦੀਆਂ ਦਲੀਲਾਂ ਦੇ ਕੇ ਜਾਂ ਬਾਹਰਲੇ ਮੁਲਕਾਂ ਦੇ ਕਾਨੂੰਨ ਦੀ ਗੱਲ ਕਰਕੇ ਸਾਨੂੰ ਇਹ ਬਣਾਉਣਾ ਚਾਹੁੰਦੇ ਵੀ ਜੋ ਇਹ ਕਰਦੇ ਆ ਉਹ ਠੀਕ ਆ, ਜੋ ਅਸੀਂ ਮੰਨਦੇ ਹਾਂ ਉਹ ਗਲਤ ਹੈ। ਅਤੇ ਉਹ ਮੈਂ ਕਹਾਂਗਾ ਸਾਡੀ ਡਿਵੈਲਪਮੈਂਟ ਨਹੀਂ ਆ, ਸਾਡੀ ਰੀਸ ਆ। ਅਤੇ ਸਿਆਣੇ ਕਹਿੰਦੇ ਹੁੰਦੇ ਨਾ ਵੀ ਅੱਗਾ ਦੌੜ ਅਤੇ ਪਿੱਛਾ ਚੌੜ, ਉਹਨਾਂ ਦੇ ਮਗਰ ਭੱਜਦਿਆਂ ਭੱਜਦਿਆਂ ਅਸੀਂ ਆਪਣਾ ਵੀ ਗਵਾ ਲੈਣਾ ਅਤੇ ਇਹਨਾਂ ਵਾਲਾ ਸਾਡੇ ਤੋਂ ਹੋਣਾ ਨਹੀਂ ਹੈ। ਅਤੇ ਇਹਨਾਂ ਦੇ ਹੁਣ ਜੇ ਆਪਾਂ ਕਹੀਏ ਕਲਚਰ ਦੀ ਗੱਲ, ਸਿਧਾਂਤ ਦੀ ਗੱਲ, ਮੰਨਣ ਦੀ ਗੱਲ, ਬਹੁਤ ਕੁਝ ਐਸਾ ਪਿਆ ਜਿਹਦੇ 'ਤੇ ਆਪਾਂ ਲੰਬੀ ਡਿਬੇਟ ਕਰ ਸਕਦੇ ਹਾਂ ਵੀ ਇੱਥੋਂ ਦੀ ਮਹਾਰਾਣੀ ਅਤੇ ਆਪ ਸਾਰੇ ਚਰਚਾਂ ਦੀ ਹੈੱਡ ਆ, ਉਹਦੀ ਮਰਜ਼ੀ ਦੇ ਬਗੈਰ ਕੋਈ ਗੱਲ ਨਹੀਂ ਹੁੰਦੀ। ਅਤੇ ਜੇ ਰੋਇਲ ਫੈਮਿਲੀ 'ਚ ਕੋਈ ਫੰਕਸ਼ਨ ਹੋਣਾ ਤਾਂ ਅਕੋਰਡਿੰਗ ਟੂ ਕ੍ਰਿਸਚੈਨਿਟੀ ਜਿਹੜਾ ਚਰਚ ਦਾ ਰੂਲ ਆ ਉਹਦੇ ਮੁਤਾਬਕ ਕੀਤਾ ਜਾਂਦਾ। ਅਤੇ ਫਿਰ ਜਦੋਂ ਇਹ ਲੋਕ ਆਪਣੇ ਧਰਮ ਦੀ ਮਾਨਤਾ ਕਰ ਰਹੇ ਆ, ਆਪਣੇ ਧਰਮ ਨੂੰ ਮੰਨਦੇ ਆ ਅੱਜ ਵੀ ਇੰਨੇ ਸੌ ਸਾਲ ਬੀਤ ਜਾਣ ਦੇ ਬਾਅਦ, ਅਤੇ ਜੇ ਮੈਂ ਧਰਮ ਦੀ ਗੱਲ ਕਰ ਲਈ, ਮੈਂ ਧਰਮ ਦੇ ਫਲਸਫੇ ਦੀ ਗੱਲ ਕਰ ਦਿੱਤੀ, ਤਾਂ ਫਿਰ ਅਸੀਂ ਬੈਕਵਰਡ ਕਿੱਦਾਂ ਹੋ ਗਏ? ਇਹ ਚੀਜ਼ ਨੂੰ ਸਮਝਣਾ ਪੈਣਾ। ਬਿਲਕੁਲ ਜੀ ਬਿਲਕੁਲ ਭਾਈ ਸਾਹਿਬ, ਗੋਰਿਆਂ ਦੀਆਂ ਜਿਹੜੀਆਂ ਗੱਲਾਂ ਦੱਸ ਕੇ, ਅਤੇ ਸ਼ਾਇਦ ਇਹਨੂੰ ਪ੍ਰਚਾਰ ਕਹਿੰਦੇ ਨੇ ਮੈਨੂੰ ਲੱਗਦਾ, ਉਹ ਜਦੋਂ ਅੱਗੇ ਸੰਗਤ ਬੈਠੀ ਹੁੰਦੀ ਹੈ, ਕਿਉਂਕਿ ਸੰਗਤ ਭੋਲੀ ਭਾਲੀ ਹੈ, ਸਾਰਿਆਂ ਦਾ ਵਿਦੇਸ਼ ਦਾ ਦੌਰਾ ਕਈ ਵਾਰੀ ਨਹੀਂ ਵੀ ਲੱਗਿਆ ਹੁੰਦਾ, ਸੋ ਕਈ ਵਾਰੀ ਉਹ ਭਾਈ ਰਣਜੀਤ ਸਿੰਘ ਦੇ ਮੂੰਹੋਂ ਸੁਣ ਕੇ ਸੋਚਦੇ ਨੇ ਕਿ ਵਾਕਈ ਇਹ ਪ੍ਰਚਾਰ ਹੈਗਾ। ਪਰ ਜਿੱਥੇ ਗੱਲ ਬਾਬਾ ਜੀ ਕਰ ਰਹੇ ਨੇ ਕਿ ਅੱਗਾ ਦੌੜ ਅਤੇ ਪਿੱਛਾ ਚੋੜ, ਮਤਲਬ ਕਿ ਆਪਣਾ ਆਪ ਵੀ ਭੁੱਲ ਜਾਣਾ, ਅਸੀਂ ਕਿੱਥੋਂ ਹਾਂ, ਕਿੱਥੋਂ ਸ਼ੁਰੂ ਹੋਏ ਹਾਂ, ਉਹ ਸਮਾਂ ਸੀ ਜਦੋਂ ਸਾਨੂੰ ਫੋਲੋ ਕਰਦੀ ਸੀ ਦੁਨੀਆ, ਚਾਹੇ ਅੱਜ ਸ਼ਾਇਦ ਇਹੋ ਜਿਹਾ ਪ੍ਰਚਾਰ ਕਰਕੇ ਅਸੀਂ ਫਿਰ ਉਸੇ ਪਾਸੇ ਨੂੰ ਵਾਪਸ ਜਾ ਰਹੇ ਹਾਂ ਜਾਂ ਫਿਰ ਸਾਰਾ ਕੁਝ ਗਵਾ ਰਹੇ ਹਾਂ, ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗਣਾ। ਜੇ ਹੁਣ ਆਪਾਂ ਗੱਲ ਕਰੀਏ ਭਾਈ ਰਣਜੀਤ ਸਿੰਘ ਹੋਰਾਂ ਦੀ, ਉਹਨਾਂ ਦਾ ਪ੍ਰਚਾਰ ਜੇ ਉਹ ਕਹਿੰਦੇ ਨੇ ਕਿ ਪਿੱਛੇ ਜੇ ਅਮੈਰੀਕਾ ਦੇ ਵਿੱਚ ਵੀ ਉਹ ਜਾ ਕੇ ਆਏ ਨੇ, ਹੁਣ ਇੱਕ ਉਹਨਾਂ ਦਾ ਹੋਰ ਵਿਵਾਦਿਤ ਵੀਡੀਓ ਆਇਆ ਮੈਂ ਜਿਹਦੇ ਬਾਰੇ ਗੱਲ ਕਰਨੀ ਹੈ ਤੁਹਾਡੇ ਨਾਲ। ਹਿੰਦੀ ਦੇ ਵਿੱਚ ਉਹ ਕੁਝ ਬੋਲ ਰਹੇ ਨੇ, ਹਿੰਦੀ ਦੇ ਵਿੱਚ ਬੋਲ ਕੇ ਕਹਿ ਰਹੇ ਆ ਵੀ ਇਹ ਭਾਈ ਧਰਮ ਜਿਹੜਾ ਹੈਗਾ ਉਹ ਧਰਮ ਨਹੀਂ ਹੈ, ਇੱਕ ਲਹਿਰ ਹੀ ਸੀਗੀ, ਅਤੇ ਜਿਹੜੇ ਸਾਰੇ ਗੁਰੂ ਨੇ ਕ੍ਰਾਂਤੀਕਾਰੀ ਨੇ ਇਹੀ ਗੱਲਾਂ ਤਾਂ ਕਾਮਰੇਡ ਵੀ ਕਹਿੰਦੇ ਨੇ, ਅਤੇ ਜਾਂ ਫਿਰ ਹੋਰ ਜਿਹੜੇ ਕਹਿੰਦੇ ਨੇ ਕ੍ਰਾਂਤੀਕਾਰੀ ਕਹਿ ਕੇ ਬਾਅਦ ਵਿੱਚ ਉਹਨਾਂ ਨੂੰ ਆਮ ਮਨੁੱਖ ਸਾਬਤ ਕਰ ਦਿਓ, ਮਤਲਬ ਕਿ ਗੁਰੂ ਗੋਬਿੰਦ ਸਿੰਘ ਵੀ ਆਮ ਮਨੁੱਖ ਸੀ, ਚਾਹੇ ਉਹ ਜਿੱਦਾਂ ਹਿੰਦੂ ਆਪਣੇ ਜਿਹੜੇ ਉਹਨਾਂ ਦੇ ਯੋਧੇ ਹੋਏ ਨੇ ਉਹਨਾਂ ਦੇ ਨਾਲ ਮਿਲਾਉਣ ਦੀ ਉਹ ਕੋਸ਼ਿਸ਼ ਕਰਦੇ ਨੇ, ਸੋ ਇਹ ਵੀ ਤਾਂ ਫਿਰ ਕਿਤੇ ਨਾ ਕਿਤੇ ਉੱਧਰ ਨੂੰ ਚੱਲ ਪਏ। ਭਾਈ ਦਲਜੀਤ ਸਿੰਘ ਜੀ, ਦੇਖੋ ਭਾਈ ਰਣਜੀਤ ਸਿੰਘ ਹੁਣਾਂ ਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਬਹੁਤ ਵਾਰ ਆਪਾਂ ਪ੍ਰੋਗਰਾਮ ਕਰ ਹਟੇ ਹਾਂ ਤੁਹਾਡੇ ਚੈਨਲ 'ਤੇ ਵੀ, ਮੇਰਾ ਖਿਆਲ ਆਪਾਂ ਇੱਕ ਵਾਰ ਬੋਲੇ ਸੀਗੇ, ਬਿਲਕੁਲ, ਅਤੇ ਮੈਂ ਆਪਣੇ ਦੂਸਰੇ ਚੈਨਲਾਂ 'ਤੇ ਵੀ ਇਹ ਗੱਲ ਕਰ ਚੁੱਕਾ। ਅੱਜ ਤੱਕ ਭਾਈ ਰਣਜੀਤ ਸਿੰਘ ਜੀ ਨੂੰ ਤਕਰੀਬਨ ਕੋਈ 14-15 ਸਾਲ 20 ਸਾਲ ਦੇ ਕਰੀਬ ਹੋ ਚੱਲਿਆ ਹੋਊਗਾ, ਮੈਨੂੰ ਪੱਕੀ ਡੇਟ ਨਹੀਂ ਪਤਾ, ਪ੍ਰਚਾਰ ਕਰਦੇ ਹਾਂ, ਪਰ ਕੋਈ ਵੀ ਵਿਅਕਤੀ ਇੰਟਰਨੈਟ 'ਤੇ ਜਾ ਕੇ ਇਹਨਾਂ ਦੇ ਨਿਤਨੇਮ ਦੀ ਵੀਡੀਓ ਨਹੀਂ ਕੱਢ ਸਕਦਾ ਜਿੱਥੇ ਇਹਨਾਂ ਨੇ ਪੰਜ ਬਾਣੀਆਂ ਦਾ ਨਿਤਨੇਮ ਕੀਤਾ ਹੋਵੇ ਜਾਂ ਸੁਣਾਇਆ ਹੋਵੇ, ਰਿਕਾਰਡ ਕਰਾਇਆ ਹੋਵੇ। ਦੂਸਰੇ ਪਾਸੇ ਕਿਸੇ ਵੀ ਦੀਵਾਨ ਦੇ ਅੰਦਰ ਕੋਈ ਇੱਕ ਵੀ ਗੁਰਬਾਣੀ ਦਾ ਪੂਰਨ ਸ਼ਬਦ ਇਹਨਾਂ ਨੇ ਬੋਲਿਆ ਹੋਵੇ। ਅੱਛਾ ਜੀ, ਉਹਦਾ ਕਾਰਨ ਇਹ ਹੈ ਕਿ ਗੁਰਮਤ ਦੇ ਪੱਖ ਤੋਂ ਬਿਲਕੁਲ ਕੋਰੇ ਹਨ। ਬਾਜਾ ਵਜਾਉਣਾ ਜ਼ਰੂਰ ਆਉਂਦਾ, ਧੁਨ ਕੱਢਣੀ ਆਉਂਦੀ ਆ, ਗੁਰਬਾਣੀ ਦੀ ਜਿਹੜੀ ਸੋਝੀ ਹੈ ਉਹ ਬਿਲਕੁਲ ਵੀ ਇਹਨਾਂ ਦੇ ਕੋਲ ਜ਼ੀਰੋ ਹੈ। ਅਤੇ ਜੇ ਅੱਜ ਵੀ ਆਪਣਾ ਪ੍ਰੋਗਰਾਮ ਸੁਣਨਗੇ ਤਾਂ ਮੈਂ ਬੇਨਤੀ ਕਰਾਂਗਾ ਵੀ ਭਾਈ ਸਾਹਿਬ ਆਪਣਾ ਨਿਤਨੇਮ ਜ਼ਰੂਰ ਰਿਕਾਰਡ ਕਰਾ ਕੇ ਯੂਟਿਊਬ 'ਤੇ ਪਾਓ, ਅਤੇ ਸੰਗਤ ਨੂੰ ਪਤਾ ਲੱਗੇ ਵੀ ਤੁਹਾਨੂੰ ਜਿਹੜੇ ਵਿਸਰਾਮ ਨੇ, ਲਾਮ ਹੈ, ਬਿੰਦੀ ਹੈ, ਕੰਨਾ ਹੈ, ਕਿਵੇਂ ਗੁਰਬਾਣੀ ਸ਼ੁੱਧ ਉਚਾਰਨ ਕਰੀਦੀ ਹੈ, ਅਤੇ ਤੁਹਾਡੇ ਗਿਆਨ ਦਾ ਪਤਾ ਲੱਗ ਜਾਣਾ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਣੀ, ਸੁਣਨ ਵਾਲਿਆਂ ਨੇ ਆਪੇ ਸਮਝ ਜਾਣਾ, ਠੀਕ ਹੈ ਜੀ। ਅਤੇ ਪਿੱਛੇ ਵੀ ਜਦੋਂ ਦੀਵਾਨ 'ਚ ਬੋਲਦੇ ਨੇ ਅਤੇ ਇੱਕ ਮਗਰ ਸਿੰਘ ਬੈਠਾ ਹੁੰਦਾ ਜਿਹੜਾ ਬਾਣੀ ਦੀਆਂ ਤੁਕਾਂ ਪੜ੍ਹਦਾ, ਉਹਦਾ ਕਾਰਨ ਇਹੀ ਹੈ ਵੀ ਗੁਰਬਾਣੀ ਦੇ ਪੱਖ ਤੋਂ ਇਹਨਾਂ ਦੇ ਪੱਲੇ ਕੱਖ ਨਹੀਂ। ਅਤੇ ਜਿਹੜੀ ਗੱਲ ਤੁਸੀਂ ਕੀਤੀ ਸੀ, ਅਤੇ ਅੱਜ ਦਾ ਜ਼ਮਾਨਾ ਭਾਈ ਦਲਜੀਤ ਸਿੰਘ ਜੀ ਵਿਕੀਪੀਡੀਆ ਦਾ ਹੈਗਾ, ਇੰਟਰਨੈਟ ਦਾ ਹੈਗਾ, ਅਤੇ ਇੰਟਰਨੈਟ 'ਤੇ ਬਹਿ ਕੇ ਸਰਚ ਕਰ ਲਈ, ਉੱਥੋਂ
ਕਹਿਣ ਵੀ ਬਾਬਾ ਬਘੇਲ ਸਿੰਘ ਨੇ ਇਹ ਗੱਲ ਪਾਈ ਸੀ ਤੇ ਉਹ ਗੱਲ ਸੱਚ ਹੋ ਗਈ, ਮੈਂ ਕੋਈ ਰੱਬ ਤੇ ਨਹੀਂ ਨਾ। ਤੋਂ ਇਸੇ ਪ੍ਰਕਾਰ ਇੰਟਰਨੈਟ ਤੋਂ ਸੱਚ ਕਰਕੇ ਯੂਟਿਊਬ ਤੇ ਜਿਹੜੇ ਹੌਟ ਸਟੋਰੀਜ਼ ਔਨ ਦਾ ਸਪੌਟ ਚੱਲ ਰਹੇ ਹੁੰਦੇ ਨੇ ਉਹਨਾਂ ਨੂੰ ਆਪਣੇ ਪ੍ਰਚਾਰ 'ਚ ਸ਼ਾਮਿਲ ਕੀਤਾ ਜਾਂਦਾ ਵੀ ਲੋਕ ਜੋ ਕੁਝ ਦੇਖਣਾ ਚਾਹੁੰਦੇ ਜੋ ਕੁਝ ਸੁਣਨਾ ਚਾਹੁੰਦੇ ਉਹਨਾਂ ਨੂੰ ਉਹੋ ਜਿਹਾ ਸੁਣਾ ਦਈਏ। ਤੇ ਜਿਹੜਾ ਧਰਮ ਦੇ ਉੱਪਰ ਇਹਨਾਂ ਨੇ ਕਿੰਤੂ ਪਰੰਤੂ ਕੀਤਾ ਤੇ ਮੈਂ ਭਾਈ ਰਣਜੀਤ ਸਿੰਘ ਨੂੰ ਬੇਨਤੀ ਕਰਾਂਗਾ ਵੀ ਜਿਹਨੇ ਗੁਰੂ ਨਾਨਕ ਮਹਾਰਾਜ ਨੂੰ ਪੜ੍ਹਿਆ ਨਾ, ਮਹਾਰਾਜ ਦੀ ਬਾਣੀ ਨੂੰ ਪੜ੍ਹਿਆ ਜਾਂ ਸੁਣਿਆ ਤੇ ਸੁਣ ਕੇ ਵਿਚਾਰਿਆ, ਉਹ ਕਦੇ ਸਵਾਲ ਕਰ ਹੀ ਨਹੀਂ ਸਕਦਾ। ਤੇ ਨਾ ਇਹਨਾਂ ਨੇ ਪੜ੍ਹਿਆ ਜਿਵੇਂ ਮੈਂ ਤੁਹਾਨੂੰ ਦੱਸਿਆ, ਨਾ ਇਹਨਾਂ ਨੇ ਸੁਣਿਆ ਤੇ ਨਾ ਵਿਚਾਰਿਆ। ਸੰਸਾਰ ਦੇ ਅੰਦਰ ਭਾਈ ਦਲਜੀਤ ਸਿੰਘ ਜੀ ਜਿੰਨੇ ਵੀ ਧਰਮ ਹੋਏ ਨੇ ਨਾ, ਹਰ ਧਰਮ ਨੂੰ ਸਥਾਪਿਤ ਹੋਣ ਵਾਸਤੇ ਕੁਝ ਇੱਕ ਚੀਜ਼ਾਂ ਚਾਹੀਦੀਆਂ ਹੁੰਦੀਆਂ। ਤੁਹਾਡਾ ਆਪਣਾ ਧਾਰਮਿਕ ਗ੍ਰੰਥ ਚਾਹੀਦਾ ਹੁੰਦਾ, ਤੁਹਾਡਾ ਆਪਣਾ ਪਹਿਰਾਵਾ ਚਾਹੀਦਾ ਹੁੰਦਾ, ਤੁਹਾਡੀ ਬੋਲੀ ਚਾਹੀਦੀ ਹੁੰਦੀ, ਤੁਹਾਡੇ ਸੰਸਕਾਰ, ਤੁਹਾਡੀ ਮਰਿਆਦਾ ਚਾਹੀਦੀ ਹੁੰਦੀ, ਇੱਕ ਨਿਸ਼ਾਨ ਚਾਹੀਦਾ ਹੁੰਦਾ, ਬਿਲਕੁਲ, ਜਿਹਦੇ ਤੋਂ ਆਈਡੈਂਟੀਫਾਈ ਕੀਤਾ ਜਾਂਦਾ ਆ ਅੱਜ ਦੇ ਸਮੇਂ ਦੇ ਵਿੱਚ ਵੀ ਇਹ ਕੌਣ ਹੈ ਤੇ ਕਿਹੜੇ ਧਰਮ ਨੂੰ ਮੰਨਦਾ। ਜੇ ਇਹ ਚੀਜ਼ਾਂ ਨਾ ਹੋਣ ਤੇ ਤੁਸੀਂ ਦੱਸ ਨਹੀਂ ਸਕਦੇ, ਬਿਲਕੁਲ ਠੀਕ ਹੈ। ਤੇ ਇਸੇ ਪ੍ਰਕਾਰ ਸੰਸਾਰ 'ਚ ਜਿੰਨੇ ਵੀ ਧਰਮ ਚੱਲਦੇ ਸੀ ਗੁਰੂ ਨਾਨਕ ਮਹਾਰਾਜ ਦੇ ਆਉਣ ਤੋਂ ਪਹਿਲਾਂ, ਜਿਹੜਾ ਇਹਨਾਂ ਨੇ ਕਟਾਕਸ਼ ਕੀਤਾ ਵੀ ਗੁਰੂ ਨਾਨਕ ਮਹਾਰਾਜ ਨੇ ਧਰਮ ਨਹੀਂ ਚਲਾਇਆ, ਗੁਰੂ ਨਾਨਕ ਮਹਾਰਾਜ ਜ਼ਰੂਰ ਖੱਤਰੀ ਵੰਸ਼ ਦੇ ਵਿੱਚ ਪੈਦਾ ਹੋਏ ਤੇ ਜਦੋਂ ਬਚਪਨ ਦੇ ਵਿੱਚ ਹੀ ਮਹਾਰਾਜ ਨੂੰ ਕਿਹਾ ਸੀ ਵੀ ਹੁਣ ਤੁਸੀਂ ਆਪਣਾ ਧਰਮ ਧਾਰਨ ਕਰੋ, ਜਨੇਊ ਪਹਿਨ ਲਓ, ਤੇ ਮਹਾਰਾਜ ਕਹਿੰਦੇ ਭਾਈ ਐਸਾ ਜਨੇਊ ਲਿਆਓ ਜਿਹੜਾ ਕਦੇ ਟੁੱਟੇ ਨਾ, ਸੜੇ ਨਾ ਤੇ ਮੇਰੀ ਆਤਮਾ ਤੱਕ ਮੇਰੇ ਨਾਲ ਜਾਵੇ, ਇਹ ਬਾਹਰ ਦਾ ਝੂਠਾ ਜਨੇਊ ਤੇ ਜਿਹੜਾ ਤਿਲਕ ਹੈ ਇਹ ਮੈਂ ਨਹੀਂ ਲਾਉਣਾ, ਬਿਲਕੁਲ ਠੀਕ ਹੈ ਜੀ। ਦਇਆ ਕਪਾਹ ਸੰਤੋਖ ਸੂਤ ਜੱਤ ਗੰਢੀ ਸਤ ਵੱਟ, ਇਹੋ ਜਨੇਊ ਜੀਓ ਕਾ ਹੈ ਤਾਂ ਪਾਂਡੇ ਘੱਤ, ਠੀਕ ਹੈ ਜੀ। ਤੇ ਮਹਾਰਾਜ ਨੇ ਉਸ ਧਰਮ ਦੀ ਰੀਤ ਨੂੰ ਠੁਕਰਾ ਦਿੱਤਾ, ਧਰਮ ਨਹੀਂ ਅਪਣਾਇਆ। ਮੁੱਲਾ ਕੋਲ ਭੇਜਿਆ ਗਿਆ ਪੜ੍ਹਨ ਵਾਸਤੇ, ਮਹਾਰਾਜ ਨੇ ਉਹਨਾਂ ਨੂੰ ਵੀ ਪੜ੍ਹਾ ਦਿੱਤਾ, ਕਹਿੰਦੇ ਭਾਈ ਕਿਹੜੇ ਅੱਲਾ ਦੀ ਗੱਲ ਕਰਦੇ ਹੋ, ਕਿਹੜੇ ਆਲਮ ਫਾਜ਼ਲ ਦੀ ਗੱਲ ਕਰਦੇ ਹੋ, ਆਹ ਤੈਨੂੰ ਮੈਂ ਦੱਸਾਂ, ਉਹ ਵੀ ਠੁਕਰਾ ਦਿੱਤਾ। ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਹੈ, ਮਹਾਰਾਜ ਕਹਿੰਦੇ ਕੱਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡ ਰਹਿਆ, ਕੂੜ ਅਮਾਵਸ ਸੱਚ ਚੰਦਰਮਾ ਦਿਸੇ ਨਾਹੀਂ ਕਹਿ ਚੜਿਆ, ਹੋਂ ਭਾਲ ਵਿਕੁੰਨੀ ਹੋਈ ਅੰਧੇਰੇ ਰਾਹ ਨਾ ਕੋਈ। ਮਹਾਰਾਜ ਕਹਿੰਦੇ ਧਰਮ ਤੇ ਖੰਭ ਲਾ ਕੇ ਉੱਡ ਗਿਆ ਸੰਸਾਰ ਤੋਂ, ਜੋ ਕੁਝ ਵਰਤ ਰਿਹਾ, ਪਾਪ ਦੀ ਜੰਜ ਲਿਆ ਕਾਬਲੋਂ ਧਾਇਆ, ਚੋਰੀ ਮੰਗੇ ਦਾਨ ਵੇ ਲਾ ਲਓ, ਠੀਕ ਹੈ। ਸਤਿਗੁਰੂ ਮਹਾਰਾਜ ਕਹਿੰਦੇ ਸਰਮ ਧਰਮ ਦੋਏ ਛੁੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾ ਲਓ, ਕਹਿੰਦੇ ਧਰਮ ਵੀ ਚਲੇ ਗਿਆ ਤੇ ਸ਼ਰਮ ਵੀ ਚਲੇ ਗਈ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਸੰਸਾਰ ਦੇ ਧਰਮਾਂ ਨੂੰ ਇਹ ਗੱਲ ਸਮਝਾਈ ਵੀ ਤੁਹਾਡਾ ਧਰਮ ਜਿਹੜਾ ਹੈ ਉਹ ਕਬੂਲ ਨਹੀਂ, ਇਹ ਸਹੀ ਨਹੀਂ ਹੈ, ਲੋਕਾਂ ਦੇ ਨਾਲ ਕੀਤਾ ਜਾਂਦਾ ਵਤੀਰਾ ਠੀਕ ਨਹੀਂ ਹੈ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਨਿਰਮਲ ਪੰਥ ਚਲਾ ਦਿੱਤਾ। ਸਭ ਤੋਂ ਪਹਿਲਾਂ ਮਹਾਰਾਜ ਨੇ ਰੀਤ ਚਲਾਈ, ਕਹਿੰਦੇ ਭਾਈ ਕੇਸਾਧਾਰੀ ਹੋਣਾ, ਠੀਕ ਹੈ, ਕੇਸ ਰੱਖਣੇ। ਭਾਈ ਮਰਦਾਨਾ ਜੀ ਨੂੰ ਨਾਲ ਲਿਆ ਤੇ ਮਹਾਰਾਜ ਕਹਿੰਦੇ ਭਾਈ ਮਰਦਾਨਾ ਜੀ ਭਾਵੇਂ ਤੁਸੀਂ ਮੁਸਲਮਾਨ ਮਤ ਦੇ ਵਿੱਚ ਉਹ ਕੇਸ ਨਹੀਂ ਰੱਖਦੇ, ਮੁਸ਼ਹਿਰੇ ਕੱਟ ਦਿਓ, ਪਰ ਅੱਜ ਤੋਂ ਬਾਅਦ ਸਾਡੇ ਨਾਲ ਰਬਾਬ ਵਜਾਉਣੀ ਤੇ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਠੀਕ ਹੈ, ਕੇਸਾਧਾਰੀ ਬਣਾ ਦਿੱਤਾ। ਇੱਕ ਓਂਕਾਰ ਦਾ ਮੰਤਰ ਸੁਲਤਾਨਪੁਰ ਲੋਧੀ ਸਤਿਗੁਰੂ ਮਹਾਰਾਜ ਨੇ ਉਚਾਰਨ ਕਰ ਦਿੱਤਾ। ਸੋ ਮੈਂ ਟੂਕ ਮਾਤਰ ਹੀ ਜ਼ਿਕਰ ਕਰਾਂ, ਕੇਸਾਧਾਰੀ ਸਰੂਪ ਬਖਸ਼ ਦਿੱਤਾ, ਗੁਰੂ ਕੀ ਗੁਰਬਾਣੀ ਇੱਕ ਓਂਕਾਰ ਦਾ ਮੰਤਰ ਦੇ ਦਿੱਤਾ, ਵਾਹਿਗੁਰੂ ਦਾ ਬੀਜ ਮੰਤਰ ਦੇ ਦਿੱਤਾ, ਗੁਰਬਾਣੀ ਦੇ ਸਰੂਪ 'ਚ ਸਾਨੂੰ ਗ੍ਰੰਥ ਦੇ ਦਿੱਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਤਾਬਿਆ ਦਸਵੇਂ ਜਾਮੇ 'ਚ ਆ ਕੇ ਸੱਚੇ ਪਾਤਸ਼ਾਹ ਨੇ ਨਗਾਰੇ ਬਖਸ਼ ਦਿੱਤੇ, ਨਿਸ਼ਾਨ ਸਾਹਿਬ ਬਖਸ਼ ਦਿੱਤੇ, ਧਰਮ ਦੀ ਮਰਿਆਦਾ ਦੇ ਦਿੱਤੀ, ਰਹਿਤਾਂ ਦੱਸ ਦਿੱਤੀਆਂ, ਕੁਰਹਿਤਾਂ ਦੱਸ ਦਿੱਤੀਆਂ, ਪੰਜ ਕਕਾਰਾਂ ਦੇ ਚਿੰਨ ਬਖਸ਼ਿਸ਼ ਕਰ ਦਿੱਤੇ, ਤੇ ਹੋਰ ਧਰਮ ਕਿਵੇਂ ਚਲਾਈਦਾ। ਬਿਲਕੁਲ ਬਿਲਕੁਲ, ਜੇ ਗੁਰੂ ਨਾਨਕ ਮਹਾਰਾਜ ਨੇ ਧਰਮ ਨਹੀਂ ਚਲਾਇਆ ਤੇ ਫਿਰ ਮਹਾਰਾਜ ਨੇ ਕੀ ਚਲਾਇਆ। ਤੇ ਜਿਹੜਾ ਤੁਸੀਂ ਸਵਾਲ ਕੀਤਾ ਸੀ ਵੀ ਕਾਮਰੇਡ ਬਿਰਤੀ ਦੀ ਤਰ੍ਹਾਂ ਇਨਕਲਾਬ ਦੀ ਗੱਲ ਕਰਦੇ, ਇਨਕਲਾਬ ਲੜੇ ਜਾਂਦੇ ਭਾਈ ਜਲਦੀਪ ਸਿੰਘ ਜੀ ਸਮੇਂ ਨੂੰ ਵਿਚਾਰ ਕੇ, ਜੇ ਸਮੇਂ ਦੇ ਹਿਸਾਬ ਨਾਲ ਜੰਗ ਲੜੀ ਜਾਂਦੀ ਤੇ ਜਦੋਂ ਹੱਥਾਂ ਪੈਰਾਂ ਦੀ ਪੈ ਜਾਵੇ, ਜਦੋਂ ਲੜਨ ਲਈ ਵਸੀਲਾ ਨਾ ਰਵੇ ਫਿਰ ਪਿੱਛੇ ਹੋ ਲਿਆ ਜਾਂਦਾ, ਤੇ ਜੰਗ ਦੇ ਵਿੱਚ ਤਰੀਕੇ ਵਰਤੇ ਜਾਂਦੇ ਵੀ ਅੱਜ ਜੇਕਰ ਮੇਰਾ ਹੱਥ ਪੈਂਦਾ ਤੇ ਮੈਂ ਅੱਗੇ ਹੋ ਜਾਵਾਂ ਤੇ ਅੱਜ ਜਾਨ ਬਚਦੀ ਆ ਤੇ ਬਚਾ ਲਾਂ, ਫਿਰ ਕੱਲ੍ਹ ਨੂੰ ਦੁਬਾਰਾ ਦੇਖੀ ਜਾਊ। ਪਰ ਧਰਮ ਇਹ ਗੱਲ ਸਿਖਾਉਂਦਾ, ਉਹ ਕਹਿੰਦਾ ਵੀ ਪੈਰ ਅਗਾਂਹ ਹੀ ਜਾਣਾ, ਪਛਾਂਹ ਨਹੀਂ ਹੋਣਾ, ਜੇ ਤੁਰਿਆ ਹੈ ਤੇ ਅੱਗੇ ਤੁਰੇਗਾ, ਮੌਕਾ ਨਹੀਂ ਵਿਚਾਰਨਾ। ਇਹਨਾਂ ਦੇ ਪ੍ਰਚਾਰਕ ਨੇ ਭਾਈ ਹਰਿੰਦਰ ਸਿੰਘ ਇੱਥੋਂ ਇੰਗਲੈਂਡ ਤੋਂ, ਇਹਨਾਂ ਨੇ ਗੱਲ ਕੀਤੀ ਸੀ ਗੁਰੂ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਇੱਕ ਸ਼ਬਦ ਬੋਲ ਕਰਕੇ, ਕਹਿੰਦੇ ਅੰਡਰਸਟੈਂਡ ਦਾ ਸਿਚੁਏਸ਼ਨ ਐਂਡ ਫਾਈਂਡ ਦਾ ਸੋਲੂਸ਼ਨ, ਦੈਟਸ ਦਾ ਵੇ ਆਫ ਗੁਰੂ ਨਾਨਕ। ਵੀ ਸਿਚੁਏਸ਼ਨ ਨੂੰ ਅੰਡਰਸਟੈਂਡ ਕਰੋ ਤੇ ਉਹਦਾ ਹੱਲ ਕੱਢ ਲਓ। ਤੇ ਮੈਂ ਪੰਜਾਬੀ 'ਚ ਤਰਜਮਾ ਕਰਾਂ ਵੀ ਮੌਕਾ ਵਿਚਾਰਨਾ, ਮੌਕੇ ਦੇ ਹਿਸਾਬ ਨਾਲ ਆਪਾਂ ਤਾੜ ਲਾ ਲੈਣੀ ਵੀ ਜੇ ਹੁਣ ਆਹ ਤੁਸੀਂ ਚਾਰ ਬੰਦੇ ਜ਼ਿਆਦੇ ਆ ਤੇ ਅੱਜ ਮੈਂ ਭੱਜ ਕੇ ਜਾਨ ਬਚਾ ਲਾਂ, ਤੇ ਜਿੱਦਣ ਕਿਤੇ ਇਕੱਲੇ ਮੇਰੇ ਡਿੱਕੇ ਆ ਜਾਓਗੇ ਤੇ ਉਦਣ ਮੈਂ ਕਰ ਲਾਂਗਾ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤਾਂ ਕਹਿੰਦੇ 125,000 ਵੀ ਹੋਵੇ ਤਾਂ ਮੈਂ ਇਕੱਲਾ ਲੜਾ ਦੂੰ। ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਜਿਹੜਾ ਇਨਕਲਾਬ ਹੈ ਨਾ, ਉਹ ਹੁੰਦਾ ਆ ਜਿੱਥੇ ਤੁਸੀਂ ਆਪਣੀ ਜਾਨ ਬਚਾਉਂਦੇ ਹੋ, ਜਿੱਤਣ ਲਈ ਲੜਦੇ ਹੋ। ਤੇ ਜਿਹੜਾ ਧਰਮ ਹੁੰਦਾ ਆ ਉੱਥੇ ਜਿੱਤ ਹਾਰ ਦੀ ਲੜਾਈ ਨਹੀਂ ਹੁੰਦੀ, ਉੱਥੇ ਸੱਚ ਤੇ ਝੂਠ ਦੀ ਲੜਾਈ ਹੁੰਦੀ ਹੈ।
ਉੱਥੇ ਸਹੀ ਤੇ ਗਲਤ ਦੀ ਹੁੰਦੀ ਆ ਤੇ ਉਹਦੇ ਵਾਸਤੇ ਪਤਾ ਵੀ ਹੁੰਦਾ ਵੀ ਮੈਨੂੰ ਜਾਨ ਦੇਣੀ ਪੈਣੀ, ਮੈਨੂੰ ਸਿਰ ਦੇਣਾ ਪੈਣਾ, ਮੈਨੂੰ ਕੁਰਬਾਨੀ ਕਰਨੀ ਪੈਣੀ, ਮੇਰੇ ਪੱਲੇ ਕੱਖ ਨਹੀਂ ਪੈਣਾ। ਪਰ ਇੱਕ ਦ੍ਰਿੜ ਨਿਸ਼ਚਾ ਹੁੰਦਾ ਵੀ ਸੱਚੇ ਪਾਤਸ਼ਾਹ ਤੇਰੇ ਧਰਮ ਦੇ ਬਦਲੇ ਮੈਂ ਤੇ ਪੂਰੀ ਪੂਰੀ ਹੋ ਜੂ, ਪਰ ਪੈਰ ਵਿਛਾ ਨਹੀਂ ਕਰਨਾ। ਤੇ ਰਣਜੀਤ ਸਿੰਘ ਜੀ ਹੁਣੀ ਦੱਸਣ ਵੀ ਕਦੋਂ ਧਰਮ ਦੇ ਵਾਸਤੇ ਲੜਨ ਨੂੰ ਤਿਆਰ ਆ, ਜਾਂ ਹਰਨੇਕ ਸਿੰਘ ਨੇਕੀ ਹੁਣੀ ਕਦੋਂ ਧਰਮ ਦੇ ਵਾਸਤੇ ਲੜਨ ਨੂੰ ਤਿਆਰ ਆ। ਤੇ ਮੌਕਾ ਵਿਚਾਰਕ ਲੋਕ ਆ ਵੀ ਮੌਕੇ ਦੇ ਹਿਸਾਬ ਨਾਲ ਜਿਹੋ ਜਿਹਾ ਸੌਦਾ ਮਿਲ ਜਾਏ ਉਹੋ ਜਿਹਾ ਵਿਛਾ ਲਈਏ। ਤੇ ਧਰਮ ਦਾ ਜਿਹੜਾ ਇਹਨਾਂ ਨੇ ਕਟਾਕਸ਼ ਕੀਤਾ ਸੀ ਬਿਲਕੁਲ ਬੇਬੁਨਿਆਦ ਆ। ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਜਿੱਥੇ ਮਰਜ਼ੀ ਚਰਚਾ ਕਰ ਲਿਓ, ਜਿਵੇਂ ਤੁਸੀਂ ਇੰਟਰਵਿਊ ਕਰ ਰਹੇ ਹੋ ਅੱਜ ਤੇ ਸੌਖਾ ਬੜਾ, ਉੱਥੋਂ ਬੈਠੇ ਪਰਮੇਸ਼ਰ ਦੁਆਰ ਤੋਂ ਆਪਣੇ ਨਾਲ ਜੁੜ ਸਕਦੇ ਆ, ਜੁੜ ਸਕਦੇ ਆ। ਤੇ ਮੈਂ ਚਾਹਾਂਗਾ ਕਿ ਜੇਕਰ ਕੋਈ ਸੁਣ ਰਿਹਾ ਜਾਂ ਤੁਹਾਡੇ ਸੰਪਰਕ 'ਚ ਹੋਣ ਤੇ ਇਵੇਂ ਤੁਸੀਂ ਇਧਰੋਂ ਦਾਸ ਨੂੰ ਲੈ ਲਿਓ ਤੇ ਉਧਰੋਂ ਉਹਨਾਂ ਨੂੰ ਲੈ ਲਓ ਵੀ ਆਪਾਂ ਵਿਚਾਰ ਕਰ ਲਈਏ ਵੀ ਧਰਮ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ ਨੇ, ਧਰਮ ਚਲਾਇਆ ਕਿਵੇਂ ਜਾਂਦਾ, ਤੇ ਗੁਰੂ ਮਹਾਰਾਜ ਨੇ ਧਰਮ ਕਿਉਂ ਨਹੀਂ ਚਲਾਇਆ, ਤੇ ਜੇ ਨਹੀਂ ਚਲਾਇਆ ਤੇ ਤੁਸੀਂ ਕੀ ਮੰਨਦੇ ਹੋ ਇੱਕ ਲਹਿਰ ਸੀ, ਤੇ ਜੇ ਲਹਿਰ ਹੁੰਦੀ ਤੇ ਉਹ ਖਤਮ ਹੋ ਜਾਂਦੀ ਤੇ ਦਸਵੇਂ ਮਹਾਰਾਜ ਨੇ ਤੇ ਮੁਕੰਮਲ ਸਰੂਪ ਬਖਸ਼ ਦਿੱਤਾ। ਉਸੇ ਲਹਿਰ ਦਾ ਹੀ ਉਸੇ ਧਰਮ ਦਾ ਹੀ ਦਿਹਾੜਾ ਮਨਾ ਕੇ ਆਏ ਨਾ ਵੀ ਸਾਹਿਬਜ਼ਾਦੇ ਨੀਹਾਂ 'ਚ ਖੜ ਗਏ ਪਰ ਧਰਮ ਤੋਂ ਨਹੀਂ ਡੋਲੇ। ਬਿਲਕੁਲ। ਤੇ ਜੇ ਮੌਕਾ ਵਿਚਾਰਨਾ ਹੁੰਦਾ ਤੇ ਕਹਿ ਦਿੰਦੇ ਭਾਈ ਕੇਸ ਕਤਲ ਕਰ ਲੈਂਦੇ ਆ ਤੇ ਘਰ ਦੀ ਖੇਤੀ ਫੇਰ ਆ ਜਾਣਗੇ, ਸੀਸ ਕਾਹਦੇ ਲਈ ਕਟਾਉਣੇ ਨੇ। ਪਰ ਨਹੀਂ, ਧਰਮ ਦੀ ਜੋ ਮਹਾਰਾਜ ਨੇ ਸਾਨੂੰ ਸਿੱਖਿਆ ਦਿੱਤੀ ਉਸ ਧਰਮ ਤੇ ਚੱਲਦਿਆਂ ਹੋਇਆ ਹੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ। ਤੇ ਅੱਜ ਇਹ ਤੁਹਾਨੂੰ ਦੱਸਿਆ ਵੀ ਗਿਆਨ ਨਾ ਹੋਣ ਕਰਕੇ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਕਰਦੇ ਨੇ। ਤੇ ਇੱਕ ਪਿਛਲੇ ਸਮੇਂ ਦਾ ਟ੍ਰੈਂਡ ਚੱਲਿਆ ਹੋਇਆ ਜਿਹੜੇ ਇੰਡੀਆ ਦੇ ਵਿੱਚ ਯੂਪੀ ਬਿਹਾਰ ਦੇ ਲੋਕ ਨੇ ਜਾਂ ਦੂਜੀਆਂ ਸਟੇਟਾਂ ਦੇ ਲੋਕ ਨੇ ਉਹ ਪਹਿਲਾਂ ਤੋਂ ਪੱਥਰ ਪੂਜਕ ਰਹੇ ਨੇ। ਹਾਂਜੀ, ਇੱਥੋਂ ਤੱਕ ਕਿ ਤੁਸੀਂ ਦੇਖੋਗੇ ਵੀ ਇੰਟਰਨੈਟ ਤੇ ਸਰਚ ਕਰੋ ਵੀ ਕਿਸੇ ਵਿਅਕਤੀ ਨੇ ਇੱਕ ਬਹੁਤ ਸੁੰਦਰ ਨਾ ਜਿਹੜਾ ਹੈ ਬਿਨ ਬਾਕਸ ਲਾਇਆ ਸੀ ਮੰਦਿਰ ਦੇ ਬਾਹਰ ਕੂੜਾ ਸੱਟਣ ਵਾਸਤੇ, ਤੇ ਉਹ ਇੰਨਾ ਸੁੰਦਰ ਬਣਾਇਆ ਹੋਇਆ ਸੀ ਲੋਕੀ ਉਹਨੂੰ ਮੱਥਾ ਟੇਕਣ ਲੱਗ ਗਏ। ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ, ਅਗਿਆਨਤਾ ਦੀ ਗੱਲ ਹੈ। ਤੇ ਉਹ ਲੋਕਾਂ ਨੂੰ ਜੋ ਕੁਝ ਇਹੋ ਜਿਹੇ ਪ੍ਰਚਾਰਕ ਦੱਸੀ ਜਾਂਦੇ ਉਹ ਅੱਗੇ ਹੱਥ ਜੋੜ ਕੇ ਜੈ ਰਾਮ ਕਰੀ ਜਾਂਦੇ ਤੇ ਸੁਣੀ ਜਾਂਦੇ ਨੇ। ਤੇ ਇਹਨਾਂ ਦਾ ਵੀ ਹੁਣ ਇਹੀ ਤਰੀਕਾ ਵੀ ਸਿੱਖ ਪੰਥ ਮੂੰਹ ਨਹੀਂ ਲਾਉਂਦਾ, ਸਿੱਖ ਮੈਨੂੰ ਅੱਗੋਂ ਸਵਾਲ ਕਰਦੇ ਨੇ, ਪੰਥਕ ਸਫਾਂ ਦੇ ਵਿੱਚ ਮੈਂ ਜ਼ੀਰੋ ਹੋ ਚੁੱਕਾ ਤੇ ਹੁਣ ਪੰਜਾਬੀ ਤੋਂ ਹਿੰਦੀ 'ਚ ਕਨਵਰਟ ਹੋ ਕਰਕੇ ਜਿਵੇਂ ਦੂਜੇ ਚੈਨਲਾਂ ਦੇ ਉੱਪਰ ਬਹਿ ਕੇ ਖੀਰ ਵਾਲੇ ਬਾਬੇ ਸਤਿ ਸ਼੍ਰੀ ਮਹਾਰਾਜ ਤੇ ਅੱਠ ਸ਼੍ਰੀ ਮਹਾਰਾਜ ਤੇ ਨੌ ਸ਼੍ਰੀ ਮਹਾਰਾਜ ਪ੍ਰਵਚਨ ਕਰਦੇ ਨੇ ਤੇ ਅੱਗੇ ਬਹੁਤ ਲੋਕ ਬੈਠੇ ਸੁਣਦੇ ਹੁੰਦੇ ਨੇ, ਹੁਣ ਉਸ ਆਡੀਅੰਸ ਨੂੰ ਕੈਸ਼ ਕਰਨ ਦਾ ਇੱਕ ਨਵਾਂ ਪੈਤੜਾ ਇਹਨਾਂ ਦਾ ਹੈ ਵੀ ਪੰਜਾਬੀਆਂ ਨੇ ਤੇ ਮੂੰਹ ਲਾਉਣਾ ਛੱਡ ਦਿੱਤਾ ਤੇ ਹੁਣ ਦੂਜਿਆਂ ਨੂੰ ਗੋਲ ਮੋਲ ਗੱਲਾਂ ਕਰਾਂ। ਤੇ ਇੱਕ ਗੱਲ ਮੈਂ ਹੋਰ ਰੱਖਦਿਆਂ ਕਿ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਨੂੰ ਦੱਸਿਆ ਸੀ ਵੀ ਭਾਈ ਅਸੀਂ ਵੱਖਰੇ ਹਾਂ, ਕਿਸੇ ਨੂੰ ਨਿੰਦਿਆ ਨਹੀਂ, ਕਿਸੇ ਨੂੰ ਮਾੜਾ ਨਹੀਂ ਕਿਹਾ। ਮਹਾਰਾਜ ਕਹਿੰਦੇ ਭਾਈ ਪਰ ਮੇਰੀ ਰੀਤ ਆ ਆ, ਤੁਹਾਡੀ ਰੀਤ ਹੋਊਗੀ ਜੀ ਸਦਕੇ ਪਰ ਮੇਰੀ ਰੀਤ ਆ ਆ। ਤੇ ਅੱਜ ਇਹ ਕੀ ਕਰ ਰਿਹਾ ਵੀ ਹਿੰਦੂ ਵੀ ਸਾਡਾ, ਮੁਸਲਮਾਨ ਵੀ ਸਾਡਾ, ਕ੍ਰਿਸਚਨ ਵੀ ਸਾਡਾ, ਕੇਸ ਰੱਖ ਲਓ ਤਾਂ ਵੀ ਕੋਈ ਨਹੀਂ, ਕਟਾ ਲਓ ਤਾਂ ਵੀ ਕੋਈ ਨਹੀਂ। ਭਾਈ ਸਾਹਿਬ ਦੇ ਕਾਫੀ ਐਸੇ ਫੈਨ ਹੈਗੇ ਨੇ ਜਿਨ੍ਹਾਂ ਨੇ ਕਟਾ ਵੀ ਦਿੱਤੇ ਕੇਸ। ਬਿਲਕੁਲ, ਉਹ ਗੱਲ ਇਹ ਹੈ ਭਾਈ ਦਲਜੀਤ ਸਿੰਘ ਜੀ, ਦੇਖੋ ਜੇ ਤੁਸੀਂ ਇੱਕ ਲਕੀਰ ਬਾਲੋਗੇ ਨਾ, ਹੁਣ ਜਿਵੇਂ ਤੁਸੀਂ ਪ੍ਰੋਗਰਾਮ ਕਰ ਰਹੇ ਹੋ, ਜੇ ਤੁਸੀਂ ਕਹੋਗੇ ਵੀ ਕੇਵਲ ਮੈਂ ਸਿੱਖਾਂ ਦੇ ਪ੍ਰੋਗਰਾਮ ਕਰਨੇ ਨੇ, ਬਾਕੀ ਕਮਿਊਨਿਟੀਆਂ ਤੁਹਾਨੂੰ ਸੱਦਣਗੀਆਂ ਨਹੀਂ, ਤੁਹਾਡੇ ਚੈਨਲ ਤੇ ਆਉਣਾ ਪਸੰਦ ਨਹੀਂ ਕਰਨਗੀਆਂ ਵੀ ਤੁਸੀਂ ਇੱਕ ਧਿਰ ਨੂੰ ਲੈ ਕੇ ਬੈਠੇ ਹੋ, ਤੇ ਜਦੋਂ ਤੁਸੀਂ ਸਾਰਿਆਂ ਦੇ ਸਾਂਝੇ ਬਾਬੇ ਬਣ ਜਾਓਗੇ ਫਿਰ ਹਰ ਇੱਕ ਕਹੂਗਾ ਵੀ ਨਹੀਂ ਮੈਂ ਵੀ ਜਾਣਾ ਤੇ ਮੈਂ ਵੀ ਜਾਣਾ। ਹੁਣ ਇਹਨਾਂ ਨੂੰ ਪਤਾ ਵੀ ਹੁਣ ਮੇਰੀ ਰੋਟੀ ਬੁਰਕੀ ਦਾ ਕੰਮ ਸਿੱਖ ਪੰਥ ਵੱਲੋਂ ਖਤਮ ਹੋ ਗਿਆ ਤੇ ਹੁਣ ਸਾਂਝੇ ਬਾਬੇ ਬਣਨਾ ਚਾਹੁੰਦੇ ਆ ਵੀ ਭਾਈ ਕੋਈ ਗੱਲ ਨਹੀਂ, ਗੱਫੇ ਚੱਲਦੇ ਰਹਿਣ, ਪੈਂਟਾਂ ਵੀ ਪਾ ਲਓ, ਚੋਲੇ ਵੀ ਪਾ ਲਓ, ਗਾਤਰੇ ਪਾ ਲਓ, ਭਾਵੇਂ ਲਾ ਲਓ ਵੀ ਕੋਈ ਵੀ ਆਵੇ ਤੇ ਕੁਛ ਨਾ ਕੁਛ ਦੇ ਕੇ ਹੀ ਜਾਵੇ। ਇਸ ਕਰਕੇ ਜਿਹੜਾ ਆ ਆਪਣੀ ਰੀਹ ਬਦਲ ਰਹੇ ਨੇ, ਇੱਕ ਆਪਣਾ ਬਿਜ਼ਨਸ ਜਿਹੜਾ ਉਹਨੂੰ ਚਾਲੂ ਰੱਖਣਾ ਚਾਹੁੰਦੇ ਨੇ, ਇਸ ਕਰਕੇ ਇਹੋ ਜਿਹਾ ਪ੍ਰਪੰਚ ਕਰਦੇ ਨੇ। ਤੇ ਮੈਂ ਬੜਾ ਹੈਰਾਨ ਹੁੰਦਾ ਕਿ ਜਦੋਂ ਇਹ ਬੋਲਦੇ ਨੇ ਨਾ ਕਿਸੇ ਵੀ ਗੱਲ ਦਾ ਕੋਈ ਲੌਜਿਕ ਜਿਹੜੀ ਇਹ ਗੱਲ ਕਰਦੇ ਨਾ ਵੀ ਅਸੀਂ ਲੌਜਿਕ ਦੇ ਨਾਲ ਗੱਲ ਕਰ ਰਹੇ ਹਾਂ, ਉਹਦਾ ਕੋਈ ਠੋਸ ਐਵੀਡੈਂਸ ਹੈ ਨਹੀਂ ਇਹਨਾਂ ਕੋਲ। ਜੀ ਬਿਲਕੁਲ, ਬਹੁਤ ਵਾਰੀ ਮੈਂ ਇਹਨਾਂ ਦਾ ਜਵਾਬ ਦੇ ਚੁੱਕਾ। ਇੱਕ ਵਾਰੀ ਇਹਨਾਂ ਨੇ ਕਿਹਾ ਸੀ ਜੀ ਐਡੇ ਐਡੇ ਲੰਮੇ ਬੰਦੇ ਰਹਿੰਦੇ ਨੇ ਫਲਾਨੀ ਘਾਟੀ ਦੇ ਵਿੱਚ ਤੇ ਉਹ ਆਪਾਂ ਸਾਰੀ ਘਾਟੀ ਦੀ ਵੀਡੀਓ ਵੀ ਪਾਈ ਸੀ ਤੇ ਉਹਨਾਂ ਦਾ ਪਿਛੋਕੜ ਵੀ ਪਾਇਆ ਸੀ ਜੀ। ਤੇ ਭਾਈ ਰਣਜੀਤ ਸਿੰਘ ਨੂੰ ਵੀ ਮੈਂ ਬੇਨਤੀ ਕੀਤੀ ਸੀ ਵੀ ਆਜੋ ਆਪਾਂ ਇਹਦੇ ਤੇ ਵਿਚਾਰ ਕਰ ਲਈਏ ਵੀ ਉਹ ਹੈਗੀ ਘਾਟੀ ਜਾਂ ਨਹੀਂ ਹੈਗੀ। ਸੋ ਕਹਿਣ ਤੋਂ ਭਾਵ ਜੋ ਕੁਝ ਸਾਨੂੰ ਮਿਲ ਗਿਆ ਇੰਟਰਨੈਟ ਤੇ ਉਹ ਲਿਆ ਕੇ ਅਸੀਂ ਪ੍ਰਚਾਰ ਦੇਣਾ ਤੇ ਉਹਦੇ ਨਾਲ ਅਸੀਂ ਕਹਿ ਰਹੇ ਜੀ ਸਾਡੇ ਕੋਲ ਬਹੁਤ ਵੱਡੀ ਖੋਜ ਹੋ ਗਈ। ਇਹ ਸਭ ਗੱਲਾਂ ਝੂਠ ਨੇ। ਸੰਸਾਰ ਦੇ ਵੱਡੇ ਵੱਡੇ ਵਿਦਵਾਨ ਭਾਈ ਦਲਜੀਤ ਸਿੰਘ ਜੀ, ਦੁਨੀਆ ਦੇ ਖੋਜਕਾਰ, ਕਿਤੇ ਗੁਰੂ ਨਾਨਕ ਦੇਵ ਮਹਾਰਾਜ ਕਿਤੇ ਐਵੇਂ ਨਹੀਂ ਸੀ ਗੁਰੂ ਬਣ ਗਏ। ਸਿੱਧ ਗੋਸ਼ਟ ਬਾਣੀ ਪੜ੍ਹ ਲਓ, ਗੁਰੂ ਕੌਣ ਹੈ, ਕਿੱਥੋਂ ਆਏ ਹੋ, ਮੰਤਰ ਕੀ ਹੈ, ਬੀਜ ਮੰਤਰ ਕੀ ਹੈ, ਰੰਗ ਕੀ ਹੈ, ਨਸਲ ਕੀ ਹੈ, ਭੇਦ ਕੀ ਹੈ, ਵਿਆਕਰਨ ਕੀ ਹੈ, ਸਾਰਾ ਮਹਾਰਾਜ ਨੇ ਖੋਲ੍ਹ ਕੇ ਰੱਖਿਆ। ਤੇ ਸਿੱਧਾ ਨੇ ਹੱਥ ਜੋੜ ਦਿੱਤੇ ਸੀ, ਕਹਿੰਦੇ ਵੀ ਵਾਕਈ ਗੁਰੂ ਨਾਨਕ ਸੱਚੇ ਪਾਤਸ਼ਾਹ ਤੇਰੇ ਅੱਗੇ ਅਸੀਂ ਜ਼ੀਰੋ ਹਾਂ। ਤੇ ਭਾਈ ਰਣਜੀਤ ਸਿੰਘ ਤੇ ਗੂਗਲ ਦੇ ਵਿਦਵਾਨ ਨੇ, ਇਹਨਾਂ ਨੂੰ ਜਿਹੜਾ ਧਰਮ ਦਾ ਪਤਾ ਕੁਝ ਨਹੀਂ, ਇਹ ਕੇਵਲ ਇਹੋ ਜਿਹੇ ਪਖੰਡ ਕਰਕੇ ਲੋਕਾਂ ਨੂੰ ਮਗਲ ਲਾ ਰਿਹਾ। ਬਿਲਕੁਲ ਬਿਲਕੁਲ ਬਾਬਾ ਜੀ, ਬਹੁਤ ਧੰਨਵਾਦ ਕਰਦਾ, ਤੁਸੀਂ ਕੀਮਤੀ ਸਮਾਂ ਕੱਢਿਆ। ਵਿਚਾਰਾਂ ਬਹੁਤ ਨੇ ਪਰ ਮੌਸਮ ਬਹੁਤ ਠੰਡਾ ਹੈ, ਸੋ ਆਪਾਂ ਨੂੰ ਸੰਕੋਚਦੇ ਹਾਂ ਇਸ ਇੰਟਰਵਿਊ ਨੂੰ। ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਤੇ ਭਾਈ ਦਲਜੀਤ ਸਿੰਘ ਜੀ, ਅੱਗੇ ਵੀ ਕਿਤੇ
अपनी शेर की प्रवृत्ति कायम रखिए। केवल झुंड के जिधर सारा समाज हो गया तो उधर नहीं हो गया फिर साडा निरालापन नहीं रह जाता। किसी नाल ईरखा किसी के काम के दखलअंदाजी या किसी नूं माड़ा साबित करना साडा सिद्धांत नहीं। मैं की हाँ, मेरा जीवन की आ, मेरा गुरु मैनू की कहिंदा, उहदे ते असीं पहरा देना। यह नहीं भी बाकियां नूं निंद के ते मैं चंगा हो जाणा, नहीं, अपने आप नूं चंगा बनाओ। तो जे गुरु की खुशी लैनी है तो गुरु की गल मन लईए, तो जे भाई नहीं लैनी तो जिथे संसार मौज करदा दलजीत सिंह जी आपां वी करी जाइए। बहुत बहुत धन्यवाद, धन्यवाद जी। वाहिगुरु जी का खालसा, वाहिगुरु जी की फतेह। सो दोस्तों, ये सन बाबा बघेल सिंह जी जिन्हां नाल असीं गल कीती है। जो विवाद पैदा होंदे ने आए दिन सिख कौम दे विच, सो साडा फर्ज बन जांदा हुंदा उहदे उत्ते गल करनी, क्योंकि ऐसे विवाद जदों आपां गल्लां बातां देखदे आं तां किते वी उह कोई गल्लां लगदियां नहीं वी इह किसे तरीके नाल वी सही करदे होण। क्योंकि जदों बूटां दी गल होवे तां बूट 70,000 दे पौणे, ते जदों बिजली दे बिलां दी गल होवे तां उह फिर सिख कौम दे कोलों कहणा कि भाई तुसीं भर दिओ। सो इह सारियां चीज़ां किते ना किते लगदियां वी भाई इह बण की रिहा, मतलब कि जदों फंडां दी गल होवे तां उदों सिख कौम, ते जदों विवाद पैदा करने होण तां उस वेले भी सिखां नूं जिहड़ा है उह नकारना जां फिर विवाद ऐसे पैदा कर देने कि सिख कौम जिहड़ी है उह आपस दे विच ही लड़दी रहे। सो जरूर इहनां गल्लां दे जवाब जेकर होण भाई साहब दे कोल जां उहनां दे जिहड़े मन्नण वाले ने तां जरूर तुसीं दिओ जवाब। ते वीडियो नूं करदे हां जी बंद, ते मिलदे हां किसे होर प्रोग्राम दे विच। धन्नवाद, सति श्री अकाल। ताज़ा खबरां ते नवीं जानकारी भरपूर वीडियोज़ वेखण लई सबसक्राइब करो साडा यूट्यूब चैनल प्राइड पंजाब टीवी, तो साडा फेसबुक पेज प्राइड पंजाब टीवी नूं फॉलो जरूर करो ते नाल ही नाल इस नूं लाइक भी कर लवो।